ਸਤਿ ਸ਼੍ਰੀ ਅਕਾਲ ਜੀ, ਵੈਲਕਮ ਟੂ ਆਟਵਾ ਪੰਜਾਬੀ ਪੋਡਕਾਸਟ। ਅੱਜ ਸਾਡੇ ਨਾਲ ਸਾਡੇ ਘਰ ਦੇ ਹੀ ਬੰਦੇ ਨੇ। ਘਰ ਦੇ ਬੰਦੇ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਸਾਡੇ ਫੈਮਿਲੀ ਲਾਇਰ ਨੇ। ਵੈਲਕਮ ਟੂ ਆਰ ਪੋਡਕਾਸਟ ਬਲਜਿੰਦਰ ਕੌਰ ਬਾਸੀ, ਆਲਸੋ ਨੋਨ ਐਜ਼ ਬੱਲੀ ਬਾਸੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਤੇ ਤੁਸੀਂ ਆਪਣੇ ਬਾਰੇ ਕੁਝ ਦੱਸੋ। Thank you. Thank you very much for having me. So I am a predominantly real estate lawyer. I work with Francis Lawyers. We are a general practice firm and we cover most areas. So we do real estate, commercial, corporate, family law, wills and estates, general things, powers of attorney, like as everybody needs. So those are the lines of work that we do mainly. Why lawyer? ਤੇ ਤੁਸੀਂ lawyer ਕੈਨੇਡਾ ਚ ਕਦੋਂ ਬਣੇ ਤੇ ਕਿਹਨੇ ਮੋਟੀਵੇਟ ਕੀਤਾ ਜਾਂ ਕਿਸ ਚੀਜ਼ ਨੇ ਤੁਹਾਨੂੰ ਮੋਟੀਵੇਟ ਕੀਤਾ ਕਿ ਤੁਸੀਂ ਕੈਨੇਡਾ ਜਾ ਕੇ ਲਾਅ ਕਰਨੀ ਹੈ? Okay, so ਮੈਂ ਇੰਗਲੈਂਡ ਦੇ ਵਿੱਚ ਵੀ lawyer ਸੀਗੀ। ਉੱਥੇ ਮੈਂ ਇੱਥੇ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਆ। ਪਹਿਲਾਂ ਆਪਾਂ ਉੱਥੇ ਤੁਸੀਂ ਜਾਂ ਬੈਰਿਸਟਰ ਆ ਜਾਂ ਸਲਿਸਟਰ ਆ। ਸੋ ਉੱਥੇ ਮੈਂ ਸਲਿਸਟਰ ਸੀਗੀ। ਕਲਮ ਦਾ ਕੰਮ ਕਰਨਾ, ਹੱਥ ਦਾ ਕੰਮ ਕਰਨਾ, ਉਹ ਆਪਾਂ ਕਰਦੇ ਸੀਗੇ। ਕੋਰਟ ਕਚਹਿਰੀ ਨੋ। ਸੋ ਉਹ ਬੈਰਿਸਟਰ ਦਾ ਕੰਮ ਹੁੰਦਾ ਆ, ਉਹ ਨਹੀਂ ਆਪਾਂ ਕਰਦੇ। ਇੱਥੇ ਤੁਹਾਨੂੰ ਦੋਨੋਂ ਕਰਨਾ ਪੈਂਦਾ। ਤੇ ਜਦੋਂ ਮੈਂ ਛੋਟੀ ਸੀਗੀ ਮੈਂ ਫਿਲਮਾਂ ਬਹੁਤ ਦੇਖਦੀ ਸੀਗੀ। ਟੀਵੀ ਦੇ ਪ੍ਰੋਗਰਾਮ ਹੋਣੇ ਉਹ ਦੇਖਣੇ, ਜਿੱਦਾਂ ਲੋ ਦੇ ਬੇਸ ਵਾਲੇ ਸਾਰੇ ਹੋ ਗਏ। ਤੇ ਮੈਨੂੰ ਇੱਦਾਂ ਹੁੰਦਾ ਸੀ ਆਪਾਂ ਵੀ ਲੋਕਾਂ ਲਈ ਕੁਛ ਕਰੀਏ, ਲਾਈਕ ਹੈਲਪ them, people need help, I want to help people. So ਇਸ ਕਾਰਨ ਮੈਂ ਫਿਰ ਲੋ ਦਾ ਰੂਟ ਲਿਆ ਸੀ। ਮੇਰੇ ਡੈਡੀ ਨੇ ਬਹੁਤ ਕੋਸ਼ਿਸ਼ ਕੀਤੀ ਸੀ ਨਾ ਕਰ, ਤੇ ਕੋ ਨਹੀਂ ਹੋਣਾ। ਉਹਨਾਂ ਦੇ ਹਿਸਾਬ ਦੇ ਵਿੱਚ ਸਾਰੇ ਕ੍ਰਿਮੀਨਲ ਲਾਇਰ ਹੁੰਦੇ ਆ, ਝੂਠ ਬੋਲਣਾ ਪੈਂਦਾ ਆ। ਕਹਿੰਦੇ ਤੇ ਕੋ ਝੂਠ ਨਹੀਂ ਬੋਲ ਹੋਣਾ। ਸੋ ਇਸ ਕਾਰਨ ਕਹਿੰਦੇ ਨਹੀਂ ਨਾ ਕਰੀ। ਮੈਂ ਕਿਹਾ no, I'll be fine, ਮੈਂ ਇਹ ਜਿਹਾ ਕੰਮ ਨਹੀਂ ਕਰਨਾ। ਸੋ ਮੈਨੂੰ ਪਤਾ ਸੀ ਕਿਧਰਲੇ ਪਾਸੇ ਜਾਣਾ ਹੌਲੀ ਹੌਲੀ। ਤੇ ਸਟੱਡੀਜ਼ ਦੇ ਵਿੱਚ ਸਾਰੇ ਕੋਰਸਿਸ ਟਰਾਈ ਕੀਤੇ ਸੀ ਦੇਖਣ ਨੂੰ ਕਿਹੜਾ ਥਾਂ ਮੈਨੂੰ ਜ਼ਿਆਦਾ ਚੰਗਾ ਲੱਗੂਗਾ। ਤੇ ਉਹ ਤੋਂ ਫਿਰ ਓਬਵੀਅਸਲੀ ਡਿਗਰੀ ਕੀਤੀ, ਪ੍ਰੋਫੈਸ਼ਨਲ ਐਗਜ਼ਾਮਸ ਕੀਤੇ, ਟ੍ਰੇਨਿੰਗ ਕੀਤੀ, ਕੰਮ ਕੀਤਾ। ਫਿਰ ਉਸ ਟਾਈਮ ਤੱਕ ਫਿਰ ਆਪਾਂ ਇੱਧਰ ਨੂੰ ਆ ਗਏ। ਫਿਰ ਉਹੀ ਕੰਮ ਮੈਂ ਕਹਾਂ ਫਿਰ ਸ਼ੁਰੂ ਕੀਤਾ। ਠੀਕ ਹੈ। ਸੋ ਮੈਂ ਤੁਹਾਡੀ ਜਰਨੀ ਦੇਖੀ ਹੈ ਤੇ ਤੁਹਾਡੀ ਜਰਨੀ ਬਹੁਤ ਇੰਟਰਸਟਿੰਗ ਹੈ ਤੇ ਆਈ ਥਿੰਕ ਕਈ ਨਿਊ ਜਨਰੇਸ਼ਨ ਲਈ ਮੋਟੀਵੇਸ਼ਨਲ ਵੀ ਹੋਊਗੀ ਨਾ। ਸੋ ਬੀਇੰਗ ਅ ਲਾਇਰ ਵਿਦ 2 kids, ਮਦਰ ਆਫ 2 kids ਐਂਡ ਦੈਨ ਸਟੱਡਿੰਗ ਫॉर ਲਾਅ ਐਗਜ਼ਾਮ, ਤੇ ਉਹਦੇ ਬਾਰੇ ਤੁਸੀਂ ਆਪਣਾ ਡਿਸਕ੍ਰਾਈਬ ਕਰ ਥੋੜ੍ਹਾ ਜਿਹਾ। ਓਕੇ, ਸੋ ਜਦੋਂ ਆਪਾਂ ਉੱਧਰੋਂ ਆਏ ਆ ਥੋੜ੍ਹਾ ਜਿਹਾ ਲੰਬਾ ਰਸਤਾ ਹੁੰਦਾ ਹੈ। ਜਦੋਂ ਤੁਸੀਂ ਹੋਰ ਕਿਸੇ ਮੁਲਕ 'ਚ ਹੋਣਾ, ਇਸ ਮੁਲਕ ਦੇ ਵਿੱਚ ਲੋਕਾਂ ਨੂੰ ਤੁਹਾਨੂੰ ਰੀਕੁਆਲੀਫਾਈ ਹੋਣਾ ਪੈਂਦਾ। You have conversion exams, ਉਹ ਕਰਨੇ ਪਹਿਲਾਂ। ਫਿਰ ਤੁਸੀਂ ਬਾਰ ਕਰਨੀ ਆ, ਬਾਰ ਦੇ ਸਾਰੇ ਐਗਜ਼ਾਮਸ ਕਰਨੇ, ਫਿਰ ਟ੍ਰੇਨਿੰਗ ਕਰਨੀ, ਫਿਰ ਜਾ ਕੇ ਤੁਸੀਂ ਤੁਹਾਨੂੰ ਗ੍ਰੈਜੂਏਸ਼ਨ ਹੋ ਗਈ ਤਾਂ ਤੁਹਾਨੂੰ ਲਾਇਰ ਦੀ ਟਾਈਟਲ ਮਿਲ ਜਾਣੀ ਆ। ਤੇ ਆਪਾਂ ਸ਼ੁਰੂ 'ਚ ਪਹਿਲਾਂ ਪਤਾ ਕੀਤਾ ਸੀਗਾ ਕਈ ਚੀਜ਼ਾਂ ਉਦੋਂ ਪਤਾ ਨਹੀਂ ਸੀ ਪੂਰੀ ਤਰ੍ਹਾਂ। ਹੁਣ ਜਦੋਂ ਬਾਅਦ 'ਚ ਆਏ ਆ ਪਤਾ ਲੱਗਾ ਮੈਂ ਉੱਥੇ ਵੀ ਐਗਜ਼ਾਮਸ ਕਰ ਸਕਦੀ ਸੀ ਆਉਣ ਤੋਂ ਪਹਿਲਾਂ। ਇਹ ਮੈਨੂੰ ਪਤਾ ਨਹੀਂ ਸੀ। ਸੋ ਜੇ ਆਪਾਂ ਉੱਥੇ ਸ਼ੁਰੂ ਕਰ ਲੈਂਦੇ ਤਾਂ ਸ਼ਾਇਦ ਪ੍ਰੋਸੈਸ ਥੋੜ੍ਹੀ ਜਿਹੀ ਫਾਸਟਰ ਹੁੰਦੀ। ਕੋਈ ਨਾ ਹੋ ਗਿਆ। ਸੋ ਕੁਆਲੀਫਾਈਂਗ ਐਗਜ਼ਾਮਸ ਕਰਕੇ ਥੋੜ੍ਹਾ ਜਿਹਾ ਹਾਰਡ ਸੀ। ਸਿਮਰਪ੍ਰੀਤ ਮਾਈ ਡੋਟਰ, ਉਹ 1 ਸਾਲ ਦੀ ਸੀਗੀ ਜਦੋਂ ਆਪਾਂ ਆਏ ਆ। ਬਟ ਫੈਮਿਲੀ ਦੀ ਸਪੋਰਟ ਸੀਗੀ, ਇਸ ਕਾਰਨ ਹੋ ਗਿਆ ਸਾਰਾ ਕੁਛ। ਸੋ ਵੈਰੀ ਇੰਪੋਰਟੈਂਟ ਜੇ ਕਿਸੇ ਨੇ ਆਉਣਾ ਆ ਇਸ ਹਾਰਡ ਅਪ ਹੀ ਕਰਨ ਨੂੰ, ਜੇ ਸਪੈਸ਼ਲੀ ਜੇ ਬੱਚੇ ਆ। ਤੇ ਫਿਰ ਰਣਵੀਰ ਵੀ ਆ ਗਿਆ। ਸੋ ਉਸ ਕਾਰਨ ਲਾਈਕ ਸਾਰੇ ਫੈਮਿਲੀ ਸੀਗੀ। ਐਂਡ ਸੇਇੰਗ ਹੁੰਦੀ ਹੈ ਨਾ, ਗੋਇੰਦੀ ਸੇਇੰਗ ਆ, it takes a village to raise a child. ਐਂਡ ਉਹੀ ਗੱਲ ਹੁੰਦੀ ਆ, it takes a village to raise a child. ਜੇ ਤੁਹਾਡੀ ਸਪੋਰਟ ਹੈਗੀ ਆ ਫਿਰ no problems. ਜੇ ਆਪਾਂ ਇਕੱਲੇ ਹੁੰਦੇ ਫਿਰ ਸ਼ਾਇਦ ਹੋਰ ਟਾਈਮ ਵੀ ਲੱਗਦਾ, ਚਾਹੇ ਹੁੰਦਾ ਹੀ ਨਹੀਂ, ਪਤਾ ਨਹੀਂ, ਮਗਰ ਹੋ ਸਕਦਾ ਆ। ਇਟਸ ਜਸਟ ਹਾਰਡ ਟਾਈਮ ਹੁੰਦਾ ਆ, ਬਟ ਲੰਘ ਜਾਂਦਾ। ਓਕੇ, ਸੋ ਵਰਡ ਆਫ ਐਡਵਾਈਸ ਹੈ ਕਿ ਬਈ ਫੈਮਿਲੀ ਸਪੋਰਟ ਬਹੁਤ ਜ਼ਰੂਰੀ ਹੈ ਜੇ ਤੁਸੀਂ ਵਿਦ ਕਿਡਸ ਲਾਅ ਕਰਨੀ ਹੈ। ਤੇ ਅਦਰਵਾਈਜ਼ ਤੁਹਾਡੀ ਮਿਹਨਤ ਤੇ ਤੁਸੀਂ ਕਿੰਨਾ ਮਿਹਨਤ ਕਰ ਸਕਦੇ ਹੋ। ਸੋ ਰੀਅਲ ਸਟੇਟ ਐਂਡ ਕਮਰਸ਼ੀਅਲ ਲਾਅ, ਇਹਦੇ ਵਿੱਚ ਤੁਸੀਂ ਕੁਝ ਡਿਸਕ੍ਰਾਈਬ ਕਰਨਾ ਚਾਹੁੰਦੇ ਹੋ? ਸੋ ਰੀਅਲ estate ਮੈਂ ਜ਼ਿਆਦਾ ਲਾਈਕ ਕਰਦੀ ਹਾਂ ਕਮਰਸ਼ੀਅਲ ਨਾਲੋਂ। ਕਮਰਸ਼ੀਅਲ ਵੀ ਠੀਕ ਆ। ਰੀਅਲ estate ਇਹ ਹੁੰਦਾ ਆ you're helping families buy their homes, right? ਸਪੈਸ਼ਲੀ ਜਿਹੜੇ ਆਪਣੇ ਬੰਦੇ ਹੁਣ ਪਹਿਲੀ ਵਾਰੀ ਆਏ ਆ, ਪਹਿਲਾ ਘਰ ਖਰੀਦਣਾ ਆ, ਪ੍ਰੋਸੈਸ ਪਤਾ ਨਹੀਂ ਹੁੰਦੀ, ਤੁਹਾਨੂੰ ਕੋਈ ਚਾਹੀਦਾ ਜੇ ਗਾਈਡ ਯੂ ਥਰੂ ਇਟ, explain things,
you know ਤੁਹਾਡੇ ਨੂੰ ਜੋ ਵੀ ਕਰੂਗਾ ਤੁਹਾਡੇ ਲਈ ਬੈਨੀਫਿਟ ਕਰੂਗਾ ਸੋ ਐਸ ਕਾਰਨ ਲਾਈਕ ਰੀਅਲ ਏਸਟੇਟ ਮੈਨੂੰ ਜ਼ਿਆਦਾ ਪਸੰਦ ਆ over the years ਹੁਣ ਦੇਖਿਆ ਜਿੱਦਾਂ ਮੈਂ ਸ਼ੁਰੂ ਕੀਤਾ ਸੀ ਉੱਦਾਂ ਨਹੀਂ ਹੁਣ it's a lot more intense so ਪਹਿਲਾਂ ਸ਼ੁਰੂ ਤੇ ਠੀਕ ਸੀਗਾ ਹੁਣ ਸਿੱਖਦੇ ਸੀਗੇ ਹੁਣ you know with climate changes and with the financial changes in the economy and all COVID and everything ਜੋ ਵੀ ਹੋਇਆ ਉਹਦੇ ਨਾਲ ਫਿਰ ਬਹੁਤ ਕੁਛ ਇੱਧਰ ਉੱਧਰ ਹੋ ਗਿਆ so as current like deals are not the way they used to be but it's still good to do so but ਸੋਹਣਾ ਹੋ ਜਾਂਦਾ ਆ nice ਹੈ ਜਦੋਂ ਲੋਕੀ at the end thank you ਕਰ ਦਿੰਦੇ ਆ ਤੇ ਤੁਸੀਂ you see they're happy that ਉਹਨਾਂ job ਵੀ ਮਿਲ ਗਈ ਘਰ ਮਿਲ ਗਿਆ they have a roof over their head ਕਈ ਵਾਰੀ ਟੈਨਸ਼ਨ ਬਹੁਤ ਹੁੰਦੀ ਆ ਜੇ things last minute ਹੁੰਦੇ ਆ so but ਹੋ ਜਾਂਦਾ ਆ so we're good ਹਾਂਜੀ ਸੋ ਰੀਅਲ ਸਟੇਟ ਲਾਅ ਨੂੰ ਵੀ ਥੋੜਾ ਜਿਹਾ ਮੈਂ ਕਰ ਦਾਂਗੇ ਯੈਸ ਤੁਸੀਂ ਬਹੁਤ ਸੋਹਣੀ ਗੱਲ ਕਹੀ ਕਿ ਨਵੇਂ ਜਦੋਂ ਪਹਿਲੀ ਵਾਰੀ ਬੰਦਾ ਘਰ ਲੈਂਦਾ ਨਹੀਂ ਪਤਾ ਹੁੰਦਾ ਉਹਨੂੰ ਲਾਇਰ ਦਾ ਕੀ ਕੰਮ ਆ ਉਹਦੇ ਵਿੱਚ ਥੋੜਾ ਜਿਹਾ ਉਹਨੂੰ ਆਪਾਂ ਜੇ ਤੁਸੀਂ ਡਿਟੇਲ 'ਚ ਡਿਸਕ੍ਰਾਈਬ ਕਰ ਦਿਓ ਕਿ ਲਾਇਰ ਦਾ ਕੀ ਕੰਮ ਹੈਗਾ ਉਹਦੇ ਵਿੱਚ ਤੇ ਉਹਨਾਂ ਦੀ ਜਿਵੇਂ ਫੀਸ ਕਈ ਨਹੀਂ ਪਤਾ ਹੁੰਦਾ ਵੀ ਕਿਵੇਂ ਫੀਸ ਆਉਂਦੀ ਹੈ ਲਾਇਰਸ ਨੂੰ ਕੀ ਹੈ ਕੀ ਨਹੀਂ ਤੇ ਜੋ ਤੁਸੀਂ ਡਿਫਾਈਨ ਕਰ ਲਓ ਓਕੇ ਸੋ ਪਹਿਲਾਂ ਸ਼ੁਰੂ ਕਰੀਦਾ ਜਦੋਂ ਤੁਹਾਡੀ ਐਗਰੀਮੈਂਟ ਮਿਲਦੀ ਆ ਤੁਸੀਂ ਘਰ ਪਸੰਦ ਕਰ ਲਿਆ ਤੁਹਾਡੀ ਰੀਅਲਟਰ ਦੇ ਨਾਲ ਗੱਲ ਹੋ ਗਈ ਆ ਇੱਕ ਹੋਰ ਗੱਲ ਹੁੰਦੀ ਹੈ ਲੋਕੀ ਪਤਾ ਨਹੀਂ ਜੇ ਸਾਰਿਆਂ ਨੂੰ ਪਤਾ ਨਹੀਂ ਪਰ ਜਾ ਕੇ ਮੋਰਗੇਜ ਐਡਵਾਈਜ਼ਰ ਨਾਲ ਪਹਿਲਾਂ ਗੱਲ ਕਰੋ ਇਹ ਮੈਂ ਕਿਹਾ ਕਈ ਲੋਕੀ ਇਹ ਸਟੈਪ ਮਿਸ ਕਰ ਲੈਂਦੇ ਆ ਸੋ ਜੇ ਤੁਸੀਂ ਪਹਿਲਾਂ ਹੀ ਜਾ ਕੇ ਆਪਣੇ ਮੋਰਗੇਜ ਐਡਵਾਈਜ਼ਰ ਨਾਲ ਗੱਲ ਕਰ ਲਓ ਤਾਂ ਪੁੱਛ ਲਓ ਆਪਾਂ ਕਿੱਥੇ ਤੱਕ ਆਪਾਂ ਕੀ ਕਰ ਸਕਦੇ ਹਾਂ ਫਿਰ ਤੁਹਾਨੂੰ ਪਤਾ ਤੁਹਾਡੀ ਪ੍ਰਾਈਸ ਰੇਂਜ ਕੀ ਹੁੰਦੀ ਫਿਰ ਤੁਹਾਨੂੰ ਕੋਈ ਸਟ੍ਰੈਸ ਨਹੀਂ ਹੁੰਦਾ ਮੋਰਗੇਜ ਮਿਲੂਗੀ ਨਹੀਂ ਮਿਲੂਗੀ ਜਾਂ ਤੁਸੀਂ ਕਲੋਜ਼ਿੰਗ ਨਹੀਂ ਹੋਊਗੀ ਜਾਂ ਹੋਊਗੀ ਇਸ ਕਾਰਨ ਲਾਈਕ ਇਹ ਸਟੈਪ ਜ਼ਰੂਰੀ ਆ ਫਿਰ ਬਾਅਦ 'ਚ ਜਾ ਕੇ ਕਰ ਲਓ ਰੀਅਲਟਰ ਚੰਗਾ ਤੁਹਾਨੂੰ ਚਾਹੀਦਾ ਆ ਉਹਨੇ ਤੁਹਾਡੀ ਐਗਰੀਮੈਂਟ ਬਣਾਉਣੀ ਆ ਜਦੋਂ ਤੁਹਾਡੀ ਐਗਰੀਮੈਂਟ ਹੋ ਗਈ ਔਰ ਫਿਰ ਸਾਡੇ ਲੱਗਦਾ ਆ ਲੋਏ ਦੇ ਕੋਲ ਜਾਣਾ ਆ ਲੋਏ ਫਿਰ ਤੁਹਾਡੀ ਫਾਈਲ ਖੋਲ ਕੇ ਪਹਿਲੀ ਚੀਜ਼ ਆਪਾਂ ਇਹ ਕਰਨੀ ਆ ਕੰਟਰੈਕਟ ਚੈੱਕ ਕਰਨਾ ਆ ਆਪਣੇ ਕੀ ਓਬਲੀਗੇਸ਼ਨਸ ਜਾਂ ਕੀ ਕਰਨਾ ਕੀ ਨਹੀਂ ਕਰਨਾ ਫਿਰ ਆਪਾਂ ਸਰਚ ਕਰਨੀ ਟਾਈਟਲ ਸਰਚ ਕਰਨੀ ਆ ਟਾਈਟਲ ਸਰਚ ਵੀ ਬਹੁਤ ਜ਼ਰੂਰੀ ਹੁੰਦੀ ਆ ਪਤਾ ਕਰਨ ਨੂੰ ਲਾਈਕ ਆਪਾਂ ਨੂੰ ਸਹੀ ਟਾਈਟਲ ਮਿਲਣੀ ਆ ਜੇ ਟਾਈਟਲ ਦੇ ਵਿੱਚ ਫਲੋਜ਼ ਹੁੰਦੇ ਆ ਇਹਦਾ ਮਤਲਬ ਸਾਰਾ ਜੋ ਪਿਛਲਾ ਕੀਤਾ ਸਾਰਾ ਗਲਤ ਸੀਗਾ ਫਿਰ ਉਹ ਗਲਤੀਆਂ ਆਪਾਂ ਠੀਕ ਕਰਨੀਆਂ ਉਹਦੇ ਵੀ ਬਹੁਤ ਟਾਈਮ ਲੱਗੂਗਾ ਕਈ ਕਲੋਜ਼ਿੰਗਸ ਹੈਗੀਆਂ ਜਿਹਦੇ ਰੁਕ ਗਈਆਂ ਸੀਗੀਆਂ ਵਿੱਚ ਟਾਈਟਲ ਦੇ ਵਿੱਚ ਖਰਾਬੀ ਸੀਗੀ ਆਪਾਂ ਦੇਖਿਆ ਖਰਾਬੀ ਸੀ ਦੂਸਰੇ ਲੋਇਰ ਨੂੰ ਕਿਹਾ ਤੁਸੀਂ ਆਹ ਖਰਾਬੀਆਂ ਆ ਇਹਨੂੰ ਪਹਿਲਾਂ ਠੀਕ ਕਰੋ ਫਿਰ ਆਪਾਂ ਗਾਹਾਂ ਜਾ ਸਕਦੇ ਹਾਂ ਕਹਿੰਦੇ ਠੀਕ ਆ ਕਈ ਇੰਨੇ ਨਹੀਂ ਹੁੰਦੇ ਤਾਂ ਇੱਕ ਇੱਥੇ ਆਪਣੀ ਰਜਿਸਟਰੀ ਸਿਸਟਮ ਹੈਗੀ ਆ ਲੈਂਡ ਟਾਈਟਲ ਸਿਸਟਮ ਤੇ ਦੋ ਸਿਸਟਮ ਆਇਆ ਇੱਕ ਲੈਂਡ ਟਾਈਟਲ ਆ ਤੇ ਇੱਕ ਰਜਿਸਟਰੀ ਸਿਸਟਮ ਆ ਰਜਿਸਟਰੀ ਸਿਸਟਮ ਇਹਨਾਂ ਦੀ ਪੁਰਾਣੀ ਸਿਸਟਮ ਸੀ ਜੇ ਸਾਰਾ ਕੁਝ ਪੇਪਰ ਦੇ ਉੱਤੇ ਲਿਖਿਆ ਹੁੰਦਾ ਸੀਗਾ ਫਿਰ ਉਹ ਤੋਂ ਬਾਅਦ ਉਹਨੇ ਕਨਵਰਜਨ ਕੀਤੀ ਲੈਂਡ ਟਾਈਟਲ ਦੇ ਵਿੱਚ ਉਹਦੇ ਵਿੱਚ ਹੁਣ ਸਾਰਾ ਕੰਪਿਊਟਰਾਈਜ਼ਡ ਆ ਸਾਨੂੰ ਛੇਤੀ ਚੀਜ਼ਾਂ ਮਿਲ ਜਾਂਦੀਆਂ ਆ ਟਾਈਟਲ ਸਰਚ ਲਿਖਣ ਦਾ ਕਿਆ ਬਹੁਤ ਜ਼ਰੂਰੀ ਚੀਜ਼ ਹੁੰਦੀ ਆ ਕਈ ਲੋਕੀ ਮੈਨੂੰ ਕਹੋਗੇ ਚਾਹੀਦੀ ਆ ਫਿਰ ਹਾਂਜੀ ਚਾਹੀਦੀ ਆ ਸੋ ਉਹ ਕਰਕੇ ਫਿਰ ਜੇ ਕੁਛ ਹੋਊਗਾ ਦੂਸਰੇ ਲੋਏ ਨੂੰ ਦੱਸ ਦੇਣਾ ਆ ਤੁਸੀਂ ਪਲੀਜ਼ ਆਹ ਸਾਰਾ ਕੁਛ ਸਹੀ ਕਰ ਦਿਓ ਕਲੋਜ਼ਿੰਗ ਤੱਕ ਸਾਰਾ ਕੁਛ ਹੋਣਾ ਚਾਹੀਦਾ ਤੇ ਉਹ ਤੋਂ ਬਾਅਦ ਜਿਹੜੇ ਵੀ ਐਕਸਟਰਾ ਕੰਮ ਕਈ ਕਲੋਜ਼ਿਸ ਹੁੰਦੇ ਆ ਜੇ ਆਪਾਂ ਕੰਪਲਾਇੰਸ ਸਰਚ ਚਾਹੀਦੀ ਆ ਜੇ ਮੋਟੀ ਯੂਨਿਟਸ ਹੋ ਗਏ ਕਈ ਘਰਾਂ ਦੇ ਵਿੱਚ ਮੋਟੀ ਯੂਨਿਟਸ ਵੀ ਹੁੰਦੇ ਆ ਕੰਪਲਾਇੰਸ ਸਰਚ ਕਰਨੀ ਆ ਫਾਇਰ ਸਰਚ ਕਰਨੀ ਆ ਜਿਹੜੇ ਸਰਚਿਸ ਐਕਸਟਰਾ ਚਾਹੀਦੇ ਉਹ ਵੀ ਆਪਾਂ ਕਰ ਦਿੰਦੇ ਆ ਜਦੋਂ ਰਿਜ਼ਲਟਸ ਆ ਗਏ ਦੇਖਣਾ ਆ ਸਾਰਾ ਕੁਝ ਸਹੀ ਆ ਜੇ ਸਹੀ ਨਹੀਂ ਫਿਰ ਉਹੀ ਪ੍ਰੋਬਲਮ ਫਿਰ ਜਾ ਕੇ ਉਹਨਾਂ ਨੂੰ ਦੱਸਣਾ ਇਹਦੇ ਵਿੱਚ ਇਹ ਲਿਖਿਆ ਆ ਤੁਸੀਂ ਪਲੀਜ਼ ਦੱਸੋ ਲਾਈਕ ਆਪਾਂ ਕੀ ਹੁਣ ਇਹਨੂੰ ਕਿੱਦਾਂ ਆਪਾਂ ਸੋਲਵ ਕਰੂੰਗੇ ਫਿਰ ਉਹ ਤੋਂ ਬਾਅਦ ਆਪਾਂ ਵੇਟ ਕਰਨਾ ਮੋਰਗੇਜ ਇੰਸਟਰਕਸ਼ਨਸ ਦੀਆਂ ਜਦੋਂ ਮੋਰਗੇਜ ਇੰਸਟਰਕਸ਼ਨਸ ਆ ਕੇ ਫਿਰ ਬੈਂਕ ਸਾਨੂੰ ਦੱਸੂਗੀ ਉਹਨਾਂ ਨੂੰ ਕੀ ਚਾਹੀਦਾ ਆ ਬੈਂਕਸ ਵੀ ਕਈ ਤਰ੍ਹਾਂ ਦੇ ਆ ਆਪਣੇ ਏ ਲੈਂਡਰਸ ਜਾਂ ਬੀ ਲੈਂਡਰਸ ਜਾਂ ਪ੍ਰਾਈਵੇਟ ਲੈਂਡਰਸ ਆ ਪ੍ਰਾਈਵੇਟ ਲੈਂਡਰਸ ਆ ਮੈਂ ਦੇਖਿਆ ਉਹਨਾਂ ਦੇ ਬਹੁਤ ਜ਼ਿਆਦਾ ਕੰਮ ਹੁੰਦਾ ਆ ਸਾਡੇ ਸ਼ੋਰਟ ਵਿੰਡੋ ਹੁੰਦਾ ਤੇ ਕੰਮ ਜ਼ਿਆਦਾ ਬਟ it's a lot more stress ਸਾਡੇ ਲਈ ਵੀ ਤੇ ਕਲਾਇੰਟ ਲਈ ਵੀ ਏ ਲੈਂਡਰਸ were generally in their better ਉਹਨਾਂ ਦੇ ਜਿਹੜਾ ਸਿਸਟਮ ਉਹਨਾਂ ਦਾ ਹੁੰਦਾ in place ਉਹਨਾਂ ਨੇ ਸਾਰਾ ਕੰਮ ਆਪ ਹੀ ਕਰ ਲੈਣਾ ਆ ਬੀ ਲੈਂਡਰਸ ਸੇਮ ਗੱਲ ਹੀ ਹੁੰਦੀ ਆ they're getting better though ਬੀ ਲੈਂਡਰਸ ਪਹਿਲਾਂ ਨਾਲੋਂ ਦੇਖਿਆ ਇਹ ਤਾਂ ਕਾਫੀ ਡਿਫਰੈਂਟ ਆ ਉਹਨਾਂ ਦੇ ਇੰਨੇ ਡਿਮਾਂਡਸ ਨਹੀਂ ਜਿੰਨੇ ਪਹਿਲਾਂ ਹੁੰਦੇ ਸੀਗੇ ਹਾਂਜੀ ਫਿਰ ਉਹ ਤੋਂ ਬਾਅਦ ਜੋ ਸਾਰਾ ਕੁਝ ਤਿਆਰ ਹੋ ਗਿਆ ਡਾਕੂਮੈਂਟਸ ਤਿਆਰ ਕਰਨੇ ਆ
क्लाइंट आके साइन करूगा, फिर सारा कुछ भेज देना सारे पासे दूसरे लॉयर ਨੂੰ ਬੈਂਕ ਨੂੰ, ਫਿਰ ਬੈਂਕ ਆ ਕੇ ਸਾਨੂੰ ਦੱਸੂਗੀ ਹੋਰ ਕੁਝ ਚਾਹੀਦਾ ਨਹੀਂ ਚਾਹੀਦਾ, ਠੀਕ ਆ ਚਾਹੀਦਾ ਉਹ ਚਾਹੀਦਾ, ਫਿਰ ਉਹ ਤੋਂ ਬਾਅਦ ਸਾਰਾ ਉਹ ਇਕੱਠਾ ਕਰਕੇ ਉਹਨਾਂ ਨੂੰ ਦੇ ਦੇਣਾ। ਹਾਂਜੀ, ਸੋ ਇਹ ਕੰਪਲੀਟ ਕਿੰਨੇ ਕੁ ਚਿਰ ਦਾ ਪ੍ਰੋਸੈਸ ਹੁੰਦਾ? ਜਿਵੇਂ ਨਾਰਮਲੀ ਕਲੋਜ਼ਿੰਗਸ 3 ਮਹੀਨੇ ਦੀ ਹੁੰਦੀਆਂ ਨਾ, ਤੇ ਮੈਂ ਦੇਖਦਾ ਵੀ ਐਂਡ ਤੱਕ ਲੋਕੀ ਟੰਗੇ ਹੁੰਦੇ ਨੇ ਕਿ ਆਹ ਡਾਕੂਮੈਂਟ ਰਹਿ ਗਿਆ, ਆਹ ਡਾਕੂਮੈਂਟ ਰਹਿ ਗਿਆ। ਸੋ ਇੱਕ ਜਿਵੇਂ ਇਹਨੂੰ ਜੇ ਆਪਾਂ ਪਲੈਨਿੰਗ ਕਰਨੀ ਹੋਵੇ ਕਿ ਯਾਰ ਮੇਰਾ ਕਲੋਜ਼ਿੰਗ ਆ 3 ਮਹੀਨਿਆਂ ਦੇ ਵਿੱਚ, ਤਾਂ ਤੁਹਾਡੇ ਅਕੋਰਡਿੰਗ ਕਿ ਕਿਵੇਂ ਕੀ ਪਲੈਨਿੰਗ ਕੀਤੀ ਜਾਵੇ ਤਾਂ ਕਿ ਇਹ ਪ੍ਰੋਸੈਸ ਥੋੜਾ ਸਮੂਥ ਰਹੇ? ਮੋਰਗੇਜ ਤੁਹਾਡੀ ਪਹਿਲਾਂ ਪੂਰੀ ਹੋਣੀ ਚਾਹੀਦੀ। ਆਈ ਮੀਨ ਇਹ ਤਾਂ ਆਪਣੇ ਬੰਦਿਆਂ ਦੇ ਹੱਥ ਦੇ ਵਿੱਚ ਵੀ ਨਹੀਂ ਹੁੰਦੀ। ਜਿਹੜੇ ਲੈਂਡਰ ਆ ਉਹ ਵੀ 1 ਮਹੀਨਾ ਪਹਿਲਾਂ ਹੀ ਆਪਣਾ ਕੰਮ ਸ਼ੁਰੂ ਕਰਦੇ ਆ, ਐਂਡ ਇਸ ਕਾਰਨ ਜੇ ਬਿਜ਼ੀ ਪੀਰੀਅਡ ਆ ਇਹਦਾ ਕੰਮ ਚੱਲਣਾ ਨਹੀਂ, ਬਿਕਾਜ਼ ਫਾਈਲਾਂ ਬਹੁਤ ਹੁੰਦੀਆਂ, ਉਹ ਆਪ ਪਿੱਛੇ ਪੈ ਜਾਂਦੇ ਆ, ਉਹ ਫਿਰ ਸਾਨੂੰ ਪਿੱਛੇ ਕਰ ਦਿੰਦੇ ਆ। ਸੋ ਜੇ ਤੁਸੀਂ ਜਾ ਕੇ ਆਪਣੇ ਬ੍ਰੋਕਰ ਨਾਲ ਜਾਂ ਆਪਣੇ ਮੋਰਗੇਜ ਏਜੰਟ ਦੇ ਨਾਲ ਗੱਲ ਕਰਨ ਦੇ ਲੋਕ ਆਪਾਂ ਨੂੰ ਮੋਰਗੇਜ ਇੰਸਟਰਕਸ਼ਨਸ 2 ਹਫ਼ਤੇ ਕਲੋਜ਼ਿੰਗ ਤੋਂ ਪਹਿਲਾਂ ਚਾਹੀਦੇ ਆ। ਜੇ 2 ਹਫ਼ਤੇ ਪਹਿਲਾਂ ਆ ਜਾਈਏ ਫਿਰ ਤਾਂ ਕੋਈ ਪ੍ਰੋਬਲਮਸ ਹੁੰਦੀਆਂ ਨਹੀਂ। ਜੇ ਥੋੜਾ ਮੋਟਾ ਹੁੰਦਾ ਵੀ ਆ ਦਿਸ ਟਾਈਮ, ਰਾਈਟ। ਜਿਹੜੇ ਮੋਰਗੇਜ ਇੰਸਟਰਕਸ਼ਨਸ ਸਾਨੂੰ 1 ਦਿਨ ਜਾਂ 2 ਦਿਨ ਪਹਿਲਾਂ ਹੁੰਦੀਆਂ ਆ, ਉੱਥੇ ਥੋੜੀ ਜਿਹੀ ਪ੍ਰੋਬਲਮ ਪੈ ਜਾਂਦੀ, ਮਗਰ ਆਪਾਂ ਕਰ ਲੈਂਦੇ ਆ। ਸੋ ਬਾਕੀ ਸਾਰਿਆਂ ਨੂੰ ਪਿੱਛੇ ਛੱਡ ਦਿੱਤਾ ਤਾਂ ਉਸ ਫਾਈਲ ਤੇ ਸ਼ੁਰੂ ਹੋ ਜਾਂਦਾ ਆ। ਬਟ planning is just making sure ਆਪਣੀ mortgage instructions, because ਬਾਕੀ ਦਾ ਤਾਂ ਆਪਾਂ ਕਰ ਲੈਂਦੇ ਆ, but mortgage ਦੇ ਕੰਮ ਆਪਾਂ ਕੋਈ like control ਨਹੀਂ ਹੁੰਦਾ, third party ਦੇ ਅਸੀਂ dependent ਹਾਂ। ਸੋ ਆਪਣੀ ਲਾਈਫ ਨੂੰ ਈਜ਼ੀ ਬਣਾਉਣ ਲਈ, ਸਟ੍ਰੈਸ ਫ੍ਰੀ ਬਣਾਉਣ ਲਈ 2 ਹਫ਼ਤੇ ਪਹਿਲਾਂ ਕਲੋਜ਼ਿੰਗ ਤੋਂ ਆਪਣੀ ਮੋਰਗੇਜ ਡਾਕੂਮੈਂਟਸ ਕਲੀਅਰ ਕਰਾ ਕੇ ਆਪਣੇ ਲਾਇਰ ਨਾਲ ਬਹਿ ਜਾਓ ਨਾ, ਸੋ ਤਾਂ ਕਿ ਤੁਹਾਡੀ ਜਿਹੜੀ ਕਲੋਜ਼ਿੰਗ ਆ ਸਮੂਥ ਰਹੇ। ਸੋ ਤੁਹਾਡੀ ਵਿਲਸ ਐਂਡ estate planning ਦੀ ਵੀ ਸਰਵਿਸਿਜ਼ ਹੈਗੀਆਂ, ਸੋ ਉਹਨਾਂ ਨੂੰ ਥੋੜਾ ਜਿਹਾ ਡਿਟੇਲ 'ਚ ਐਕਸਪਲੇਨ ਕਰ ਦਿਓ। ਸੋ ਸਾਰੇ ਕਈ ਹੁੰਦੇ ਆ ਬੰਦੇ ਮੈਂ ਦੇਖਿਆ ਆਪਣੇ ਕਮਿਊਨਿਟੀ ਦੇ ਵਿੱਚ ਵਿਲਸ ਇਨ ਇੰਪੋਰਟੈਂਸ ਨਹੀਂ ਹੁੰਦੇ ਸੀਗੇ, ਹੁਣ ਥੋੜਾ ਜਿਹਾ ਡਿਫਰੈਂਟ ਹੋ ਗਿਆ। ਅਗਲੀ ਜਨਰੇਸ਼ਨ ਨੂੰ ਪਤਾ ਵਿਲਸ ਚਾਹੀਦੇ ਆ। ਮਿਸਕਨਸੈਪਸ਼ਨਸ ਵੀ ਕਈ ਹੁੰਦੀਆਂ ਆ, ਲੋਕੀ ਮੈਨੂੰ ਪਤਾ ਕਈ ਵਾਰੀ ਮੈਂ ਸੁਣਿਆ ਜੇ ਮੇਰੇ ਕੋਲ ਵਿਲ ਹੈ ਨਹੀਂ ਗਵਰਨਮੈਂਟ ਨੇ ਮੇਰੇ ਪੈਸੇ ਲੈ ਜਾਣੇ ਆ, ਇੱਦਾਂ ਨਹੀਂ ਹੁੰਦਾ। it just means ਤੁਸੀਂ intestate ਗੁਜ਼ਰੇ ਆ, ਤੇ intestate ਦਾ ਮਤਲਬ ਇਹ ਤਾਂ will ਹੈ ਨਹੀਂ ਸੀਗੀ। ਹੁਣ ਜੋ ਆਪਣੇ ਐਕਟ ਦੇ ਵਿੱਚ ਲਿਖਿਆ ਆ ਆਪਾਂ ਉਸ ਤੌਰ ਤੇ ਚੱਲੋਗੇ। ਸੋ ਇਹਦੇ ਵਿੱਚ ਉਹਨਾਂ ਦੀ ਹਾਇਰਾਰਕੀ ਲਿਖੀ ਹੁੰਦੀ ਹੈ ਕਿਹੜੇ ਬੰਦੇ ਨੂੰ ਕੀ ਮਿਲੂਗਾ, ਤੇ ਜੇ ਸਿਰਫ ਤੁਸੀਂ ਹਸਬੈਂਡ ਵਾਈਫ ਆ obviously ਵਾਈਫ ਨੂੰ ਮਿਲੂਗਾ, ਮਗਰ ਬਾਕੀ ਸਾਰੇ ਬਾਕੀ ਸਾਰੇ ਵੀ ਵਿੱਚ ਕਹਿ ਸਕਦੇ ਜੇ ਮਮ ਡੈਡ ਆ ਉਹਨਾਂ ਦਾ ਵੀ ਹੱਕ ਪੈ ਸਕਦਾ ਆ, ਭਰਾ ਭੈਣ ਦਾ ਵੀ ਹੱਕ ਪੈ ਸਕਦਾ। ਜਿਹੜਾ ਵੀ ਕੋਈ ਕਹੂਗਾ ਮੈਂ ਇਸ ਬੰਦੇ ਦੀ ਮਦਦ ਕੀਤੀ ਸੀ ਜਾਂ ਉਹ ਵੀ ਮੇਰੀ ਮਦਦ ਕਰਦੇ ਸੀਗੇ, and it's ongoing, like it's their dependence, then everybody can say ਮੈਨੂੰ ਨਹੀਂ ਚਾਹੀਦਾ। ਤੇ ਨਿਆਣੇ ਹੋ ਗਏ, ਫਿਰ ਪਹਿਲਾਂ 300,000 ਮੇਰੇ ਖਿਆਲ ਨੇ ਲਿਮਿਟ ਵਧਾਈ ਆ, I think 300,000 yeah, I can't remember, but first 300,000 of the estate goes to the wife, then jo baki reh gaya jinne nyane ho gaye they split half to the wife and then half to the kids, and then split between the kids. And again, the reason why we have a will zaruri is karan hundi a ਉਹਦੇ ਵਿੱਚ ਤੁਸੀਂ ਲਿਖਦੇ ਆ ਤੁਹਾਡਾ ਜੋ ਵੀ ਸਮਾਨ ਹੈਗਾ ਕਿਹਨੂੰ ਜਾਊਗਾ, ਫਿਰ ਆਪਾਂ ਨੂੰ ਐਕਟ ਤੇ ਡਿਪੈਂਡ ਨਹੀਂ ਕਰਨਾ ਪੈਣਾ, ਕੋਈ ਵਿੱਚ ਆ ਕੇ ਆਪਣਾ ਹੱਥ ਨਹੀਂ ਵਿੱਚ ਪਾ ਸਕਦਾ ਕਿ ਮੈਨੂੰ ਵੀ ਚਾਹੀਦਾ ਆ ਫਲਾਣੇ ਨੂੰ ਵੀ ਚਾਹੀਦਾ ਆ। ਸੋ ਆਪਾਂ ਇਸ ਕਾਰਨ ਇਹ ਜ਼ਰੂਰੀ ਆ, ਤੇ ਸਪੈਸ਼ਲੀ ਜੇ ਛੋਟੇ ਬੱਚੇ ਜੇ ਤੁਹਾਡੇ ਲਾਈਕ ਅੰਡਰ 18 ਜਿਹੜਾ ਵੀ ਕੋਈ ਨਿਆਣਾ ਹੈ ਉਹਦੇ ਵਿੱਚ ਆਪਾਂ ਲਿਖਾਂਗੇ ਇਸ ਬੰਦੇ ਨੇ ਮੇਰੇ ਨਿਆਣੇ ਦੀ ਦੇਖਭਾਲ ਕਰਨੀ ਆ, ਉਹ ਗਾਰਡੀਅਨ ਜਿਹੜਾ ਹੋਗਾ ਉਹ ਗਾਰਡੀਅਨ ਫਿਰ ਸਾਰਾ ਕੁਛ ਦਾ ਆ। ਦੈਨ you know God forbid like mom dad ਦੋਨੋਂ ਚੱਲ ਜਾਓ ਇੱਕ ਵਾਰੀ, ਫਿਰ ਨਿਆਣੇ ਕਿੱਥੇ ਜਾਊਗਾ। ਸੋ ਇਸ ਕਾਰਨ ਲਾਈਕ ਜ਼ਰੂਰੀ ਹੁੰਦਾ ਹੈ ਤੁਸੀਂ ਨਿਆਣੇ ਦਾ ਵੀ ਵਿੱਚ ਪਾਓ, ਜਿਹੜੇ ਬੰਦੇ ਨੇ ਦੇਖਣਾ ਤਾਇਆ ਤਾਈ ਮਾਮਾ ਜੀ ਮਾਮੀ ਜੀ ਜੋ ਵੀ ਹੋਗਾ ਸਾਰੇ ਜਿਹਨੂੰ ਤੁਸੀਂ ਪਾਉਣਾ ਚਾਹੁੰਦੇ ਆ। ਐਂਡ ਇੱਕ ਗੱਲ ਹੋਰ ਇਸ ਦੇ ਨਾਲ ਰਲੀ ਹੁੰਦੀ ਆ, ਉਹ ਜਿਹੜਾ ਬੰਦਾ ਹੋਗਾ ਜਾਂ ਬੀਬੀ ਹੋਗੀ ਜੋ ਵੀ ਹੋਗਾ, ਤੁਸੀਂ ਕੋਰਟ ਦੇ ਵਿੱਚ ਜਾ ਕੇ ਐਪਲੀਕੇਸ਼ਨ ਕਰਨੀ ਪੈਂਦੀ ਆ। ਇਹ ਤਾਂ ਨਹੀਂ ਆਪਾਂ ਸਿਰਫ ਵਿਲ 'ਚ ਲਿਖਿਆ ਤੇ ਬਸ, ਤੁਹਾਡੇ ਕੋਲ 90 ਦਿਨ ਹੁੰਦੇ ਆ ਕੋਰਟ ਦੇ ਵਿੱਚ ਜਾ ਕੇ ਐਪਲੀਕੇਸ਼ਨ ਗਾਰਡੀਅਨਸ਼ਿਪ ਐਪਲੀਕੇਸ਼ਨ ਕਰਨੇ। Okay. So that's another
very important point ਕਈ ਲੋਕੀ ਮਿਸ ਕਰ ਲੈਂਦੇ ਆ। ਹਾਂਜੀ, ਆਈ ਥਿੰਕ ਇਹਦਾ ਰੀਜ਼ਨ ਇੱਕ ਇਹ ਵੀ ਹੈ ਕਿ ਇੰਡੀਆ 'ਚ ਜਿਵੇਂ ਤੁਸੀਂ ਪਹਿਲਾਂ ਦੱਸਿਆ ਹਾਇਰਾਰਕੀ ਸਿਸਟਮ, ਇੰਡੀਆ 'ਚ ਵੀ ਇਹੀ ਸਿਸਟਮ ਹੈ ਕਿ ਇੱਕ ਪਾਰਟਨਰ ਤੋਂ ਬਾਅਦ ਉਹਦੀ ਸਪਾਊਸ ਕੋਲ ਜਾਂਦੀ ਹੈ, ਸਪਾਊਸ ਤੋਂ ਬਾਅਦ ਚਿਲਡਰਨ ਬੱਚਿਆਂ ਕੋਲ ਜਾਂਦੀਆਂ, ਉਹ ਇਕੁਅਲੀ ਡਿਵਾਈਡ ਹੋ ਜਾਂਦੀ, ਉੱਥੇ ਕੋਈ ਆਈ ਥਿੰਕ ਰੈਸਟ੍ਰਿਕਸ਼ਨ ਨਹੀਂ ਹੈਗੀ। ਸੋ ਉਹਦੇ ਕਰਕੇ ਮੈਨੂੰ ਲੱਗਦਾ ਇੱਥੇ ਥੋੜ੍ਹਾ ਜਿਹਾ ਉਹ ਇਸ਼ੂ ਹੋ ਜਾਂਦਾ ਕਿ ਯਾਰ ਕਿਵੇਂ ਹੋਣਾ ਕਿਵੇਂ ਨਹੀਂ। ਇੱਕ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਲਾਅ ਜਿਹੜਾ ਇਹਨਾਂ ਨੇ ਲਿਖਿਆ ਉਹ ਥੋੜ੍ਹਾ ਜਿਹਾ ਜਿਵੇਂ ਉਹਦੀ ਵਰਡਿੰਗ ਥੋੜ੍ਹੀ ਈਜ਼ੀ ਵਰਡਿੰਗ ਨਹੀਂ ਹੈਗੀ ਉਹਨੂੰ ਬਹੁਤ ਧਿਆਨ ਨਾਲ ਬਹਿ ਕੇ ਸਮਝਣਾ ਪੈਂਦਾ ਵੀ ਕੀ ਕਹਿ ਕੇ ਰਹੇ ਨੇ, ਹੈ ਨਾ। ਤੇ ਉਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਈਆਂ ਨੂੰ ਲੱਗਦਾ ਵੀ ਕਿ ਸਾਡੀ ਜਿਹੜੀ ਰੀਅਲ ਸਟੇਟ ਆ ਉਹ ਗਵਰਨਮੈਂਟ ਲੈ ਜੂਗੀ, ਤੇ ਉਹ ਬਹੁਤ ਜਾਇਜ਼ ਗੱਲ ਹੈ ਕਿਉਂਕਿ ਉਹ ਜਦੋਂ ਲਾਅ ਆਪਾਂ ਪੜ੍ਹਦੇ ਹਾਂ ਉਹ ਲੱਗਦਾ ਹੀ ਆ ਉਹ ਕਿ ਹਾਂ ਵੀ ਇਹ ਲੈ ਹੀ ਜਾਣਗੇ। ਤੇ ਬਟ ਨਹੀਂ, ਥੈਂਕ ਯੂ ਤੁਹਾਡਾ, ਤੁਸੀਂ ਕਲੀਅਰ ਕਰਤਾ ਕਿ ਨਹੀਂ ਇੱਦਾਂ ਦੀ ਗੱਲ ਨਹੀਂ ਹੈਗੀ। ਬਟ ਫਿਰ ਵੀ ਵੈਲ ਪਲੈਨਿੰਗ ਆਈ ਥਿੰਕ ਕਰ ਲੈਣੀ ਚਾਹੀਦੀ, ਉਹਦੇ ਬਹੁਤ ਬੈਨੀਫਿਟ ਹੈਗੇ ਨੇ। ਤੇ ਫਿਰ estate planning ਦੇ ਵਿੱਚ ਕੀ ਕੁਝ ਆਉਂਦਾ? ਸੋ ਇਹ state planning ਜਦੋਂ ਆਪਾਂ will ਬਣਾਉਂਦੇ ਆ ਉਹਦੇ ਵਿੱਚ ਆਪਾਂ recommendations ਦੇਈਦੇ ਆ, ਤੁਹਾਨੂੰ advice ਕਰੀਦਾ ਤੁਸੀਂ ਆਪਣੇ financial advisor ਦੇ ਨਾਲ ਗੱਲ ਕਰੋ, accountant ਦੇ ਨਾਲ ਗੱਲ ਕਰੋ, ਦੇਖੋ ਆਪਾਂ ਨੂੰ ਕੀ breaks ਮਿਲ ਸਕਦੇ ਆ ਜਿੰਦੇ ਆਪਣੀ ਜਿਹੜੇ estate ਦੀ value ਠੀਕ ਕਰਨ ਲਈ। ਸੋ you know at the end ਆਪਾਂ ਨੂੰ probate tax ਹੁਣ ਆਪਾਂ probate tax ਦਿੱਤਾ ਆ ਉਹ ਭਰਨਾ ਹੀ ਪੈਂਦਾ ਆ। ਸੋ ਇੱਥੇ ਇੱਕ ਗੱਲ ਚੰਗੀ ਆ, ਆਪਾਂ inheritance tax ਨਹੀਂ yet, but ਇੰਗਲੈਂਡ ਦੇ ਵਿੱਚ inheritance tax ਵੀ ਹੁੰਦਾ ਸੀਗਾ, ਪਰ ਇੱਥੇ ਨਹੀਂ। ਇੱਥੇ ਤੁਸੀਂ ਬਸ ਸਿਰਫ probate tax ਆਪਣੀ ਭਰਨੀ ਹੁੰਦੀ ਆ, ਉਹ estate ਦੀ value ਤੇ ਹੁੰਦੀ। ਸੋ ਇਸ ਕਾਰਨ ਆਪਾਂ ਸਾਰਾ ਕੁਝ ਜਦੋਂ ਮੈਂ ਇੰਟਰਵਿਊ ਲੈਂਦੀ ਹਾਂ ਲੋਕਾਂ ਦੇ ਨਾਲ, ਮੈਂ questions ਬਹੁਤ ਪੁੱਛਦੀ ਹਾਂ ਤੇ ਲੋਕੀ ਫਿਰ ਮੈਨੂੰ ਇੱਕ ਵਾਰੀ ਪੁੱਛ ਵੀ ਲਿਆ ਸੀ ਕਿਸੇ ਨੇ ਤੈਨੂੰ ਇਨਫੋਰਮੇਸ਼ਨ ਕਾਹਤੋਂ ਚਾਹੀਦੀ। ਮੈਂ ਕਿਹਾ ਬਿਕਾਜ਼ ਫਿਰ ਆਪਾਂ ਤੁਹਾਨੂੰ ਗਾਈਡ ਕਰ ਸਕਦੇ ਹਾਂ, ਜੇ ਸਾਨੂੰ ਕੁਛ ਦਿਸੂਗਾ ਆਪਾਂ ਤੁਹਾਨੂੰ ਕੋਈ ਸਲਾਹ ਦੇ ਸਕਦੇ ਹਾਂ, ਤੁਸੀਂ ਇੱਦਾਂ ਕਰਕੇ ਦੇਖ ਲਓ ਤਾਂ ਫਿਰ ਇੱਦਾਂ ਹੋਊਗਾ, ਜੇ ਆਪਾਂ ਇਸ ਰਸਤੇ ਜਾਂਦੇ ਫਿਰ ਆਪਾਂ ਨੂੰ ਇੱਦਾਂ ਹੋਣਾ ਪੈਣਾ ਹੈ। ਫਿਰ ਉਹ ਫਿਰ ਸਮਝ ਜਾਂਦੇ ਆ ਲਾਈਕ ਆਪਾਂ ਬੈਨੀਫਿਟ ਲੈ ਕਹਿੰਦੇ। ਸੋ ਆਪਾਂ ਜੇ ਜਿੱਦਾਂ ਆਪਣੇ ਰਜਿਸਟਰਡ ਇਨਵੈਸਟਮੈਂਟਸ ਹੁੰਦੇ ਆ, ਬੈਂਕ ਅਕਾਊਂਟਸ ਹੁੰਦੇ ਆ, ਘਰ ਹੁੰਦਾ ਆ, ਆਪਾਂ ਕਿੱਦਾਂ ਉਹਦੀ ਪਲਾਨਿੰਗ ਕਰ ਸਕਦੇ ਹਾਂ। will ਦੇ ਵਿੱਚ ਟਰਸਟ ਜੇ ਚਾਹੀਦਾ ਆ, ਟਰਸਟ ਦੀ ਕੀ ਬੈਨੀਫਿਟ ਹੋਊਗੀ। ਮੇਨਲੀ will ਦੇ ਵਿੱਚ ਆਪਾਂ ਡਿਸਕ੍ਰੈਸ਼ਨਰੀ ਟਰਸਟ ਨਿਆਣਿਆਂ ਲਈ ਕਰੀਦਾ, ਪਰ ਬਾਕੀ ਹੋਰ ਵੀ ਹੈਗੇ ਕਈ, ਪਰ ਮੈਂ ਉਹ ਹਾਲੇ ਇੰਨੇ ਨਹੀਂ ਕੀਤਾ। ਓਕੇ, ਇਹ ਫੋਰਨ ਪਾਵਰ ਆਫ ਅਟਰਨੀਜ਼ ਤੇ ਉਹਦੇ 'ਚ ਆਪਣੀ ਥੋੜ੍ਹੀ ਡਿਟੇਲ। ਸੋ ਆਪਾਂ ਕਈ ਹੁਣ ਆਪਣੇ ਬੰਦਿਆਂ ਨੂੰ ਇੱਥੇ ਹੁੰਦੇ ਆ ਪਿੱਛੇ ਉਹਨਾਂ ਨੂੰ ਕੰਮ ਚਾਹੀਦਾ ਕਰਨ ਨੂੰ, ਲੋਕੀ ਚਾਹੀਦੇ ਉਹਦੇ ਲਈ ਕੰਮ ਕਰਨ ਨੂੰ, ਇਸ ਕਾਰਨ ਜੇ ਪਾਵਰਸ ਆਫ ਅਟਰਨੀ ਆਪਾਂ ਨੂੰ ਚਾਹੀਦੇ। ਇੰਡੀਆ ਦੇ ਤੇ ਆਪਾਂ ਹੁਣ ਕਰ ਸਕਦੇ no ਪ੍ਰੋਬਲਮ। ਇੰਡੀਆ ਦੇ ਆਪਾਂ ਨੂੰ ਮੈਨੂੰ ਹੁਣ ਪਤਾ ਹੈ ਕਿ ਕੀ ਕਲੋਜ਼ਸ ਚਾਹੀਦੇ ਆ, ਕੀ ਕਰਨਾ ਆ, ਕਿੱਥੇ ਜਾਣਾ ਆ। ਅਨਫੋਰਚੂਨੇਟਲੀ ਲਾਈਕ ਪ੍ਰੋਸੈਸ ਕਾਫੀ ਲੰਬੀ ਆ, ਸਹੀ ਸਿਰਫ ਤਾਂ ਨਹੀਂ ਤੁਸੀਂ ਆ ਕੇ ਮੇਰੇ ਕੋਲ ਸਾਈਨ ਕਰਾ ਲਓ, ਪਰ ਉਹ ਆਪਾਂ ਹਾਈ ਕਮਿਸ਼ਨ ਵੀ ਜਾਣਾ ਆ ਤੇ ਗਲੋਬਲ ਅਫੇਅਰਸ ਵੀ ਜਾਣਾ ਆ, ਸਾਰੇ ਦੀ ਸਟੈਂਪਾਂ ਚਾਹੀਦੀਆਂ, ਫਿਰ ਤੁਸੀਂ ਪਿੱਛੇ ਭੇਜ ਸਕਦੇ ਆ ਉਹ ਕੰਮ ਕਰਨ ਲਈ। ਹੋਰ ਕੰਟਰੀਆਂ ਦੇ ਵੀ ਕਿੱਥੇ ਆ, ਪਰ ਉਹਨਾਂ ਦਾ ਇਹ ਹੁੰਦਾ ਆ ਆਪਾਂ ਬਣਾ ਸਕਦੇ no ਪ੍ਰੋਬਲਮ, ਪਰ ਆਪਾਂ ਨੂੰ ਮੇਕ ਸ਼ੋਰ ਕਰਨਾ ਹੁੰਦਾ ਆ ਜੇ ਉਹਨਾਂ ਦਾ ਟਰਮਸ ਐਂਡ ਕੰਡੀਸ਼ਨਸ ਹੁੰਦੇ ਆ ਉਹ ਸਹੀ ਹੋਏ। ਸੋ ਇਸ ਕਾਰਨ ਮੈਂ ਫਿਰ ਕਲਾਇੰਟਸ ਨੂੰ ਕਹਿੰਦੀ ਹੁੰਦੀ ਆ ਤੁਸੀਂ ਪਲੀਜ਼ ਆਪਣੇ ਉੱਥੇ ਦੇ ਜਿਹੜੇ ਵਕੀਲ ਨੇ ਕੰਮ ਕਰਨਾ ਉਹਨੇ ਕਿਹੜੇ ਕਲੋਜ਼ਸ ਚਾਹੀਦੇ ਉਹ ਮੈਨੂੰ ਦੱਸ ਦਿਓ ਤੇ ਫਿਰ ਮੈਂ ਵਿੱਚ ਪਾ ਦੂੰਗੀ। ਸੋ ਆਪਾਂ ਡਿਪੈਂਡ ਕਰਦਾ ਕਿਹੜੀ ਕੰਟਰੀ ਦਾ ਕਰਨਾ ਆ। ਓਕੇ, ਸੋ ਤੁਸੀਂ ਕਿਹਾ ਕਿ BLS ਜਾਂ ਹਾਈ ਕਮਿਸ਼ਨ ਦੇ ਜਾਣਾ ਹੁੰਦਾ ਨਾ, ਸੋ ਇਹ ਪ੍ਰੋਸੈਸ ਕਿੰਨਾ ਲੰਬਾ ਹੈ ਆਪਣਾ ਪਾਵਰ ਆਫ ਅਟਰਨੀ ਦਾ, ਤੇ ਸਿਰਫ ਤੁਹਾਡੇ ਕੋਲ ਆ ਕੇ ਕਹਾਣੀ ਮੁੱਕ ਜੂਗੀ ਕਿ ਉਹਨਾਂ ਕੋਲ ਵੀ ਜਾਣਾ ਪਊਗਾ ਐਜ਼ ਅ ਕਲਾਇੰਟ? ਨਹੀਂ, ਉਹਨਾਂ ਕੋਲ ਵੀ ਜਾਣਾ ਪਊਗਾ। ਸੋ ਪਹਿਲਾਂ ਤੁਸੀਂ ਮੇਰੇ ਕੋਲ ਆਉਂਦੇ ਆ, ਆਪਾਂ ਡਾਕੂਮੈਂਟ ਬਣਾ ਕੇ ਸਾਈਨ ਕਰੀਦਾ ਆ, ਫਿਰ ਤੁਸੀਂ ਗਲੋਬਲ ਅਫੇਅਰਸ ਜਾਈਦਾ ਆ, ਗਲੋਬਲ ਅਫੇਅਰਸ ਫਿਰ ਤੁਹਾਨੂੰ ਕਈ ਕੁਛ ਮੰਗੂਗਾ, ਫਿਰ ਕਹਿ ਦਿੰਦੇ ਆ ਤੁਸੀਂ ਹਾਈ ਕਮਿਸ਼ਨ ਵੀ ਜਾਣਾ ਆ। ਆਈ ਅੰਡਰਸਟੈਂਡ ਦੈਟਸ ਹਾਊ ਇਟ ਗੋਜ਼। ਮੈਂ ਕਈ ਲੋਕੀ ਆਏ ਫਿਰ ਆ ਜਾਂਦੇ ਵਾਪਸ, ਉਹ ਕਹਿੰਦੇ ਆ ਨਹੀਂ ਇੱਦਾਂ ਚਾਹੀਦਾ ਆ, ਉਹ ਜਾਂ ਆ ਚਾਹੀਦਾ। ਇੱਕ ਬੇਚਾਰਾ ਬੰਦਾ ਆਇਆ ਸੀ, ਉਹਨੇ ਪਤਾ ਚੇਤਾ ਨਹੀਂ ਹੁਣ 3 ਵਾਰੀ ਆਇਆ ਮੇਰੇ ਕੋਲ, ਬਿਕਾਜ਼ ਕਹਿੰਦੇ ਹਰ ਵੇਲੇ ਜਿਹੜੇ ਡਾਕੂਮੈਂਟਸ ਲੈ ਕੇ ਜਾਊਗਾ ਕਹਿੰਦੇ ਇਹ ਸਹੀ ਨਹੀਂ। ਸੋ ਉਹਨਾਂ ਨੇ ਫਿਰ ਲਿਆ, ਉਹਨੇ ਫਿਰ ਸਟੈਂਪਾਂ ਲਾ ਲੈਣੀਆਂ, ਫਿਰ ਲੈ ਜਾਣਾ, ਫਿਰ ਆ ਜਾਣਾ ਮੁੜ ਕੇ। ਮੈਂ ਕਿਹਾ ਉਹ ਪਹਿਲੇ ਵਾਰੀ ਇੱਕ ਵਾਰੀ ਦੱਸ ਵੇ ਤੁਹਾਨੂੰ ਕਿੱਦਾਂ ਕਰਨਾ ਆ, ਫਿਰ ਇੰਨੀ ਤੁਹਾਡੀ ਦੌੜ ਭੱਜ ਨਹੀਂ ਹੁੰਦੀ। ਆਈ ਥਿੰਕ ਉਹ ਤਾਂ BLS ਦੀ ਮਹਾਨ ਕਾਬਲੀਅਤ ਹੈ ਕਿ ਭਜਾ ਕੇ ਪਤਲਾ ਕਰਨਾ ਸਾਨੂੰ। ਉਹਨਾਂ ਨੇ ਠੇਕਾ ਲਿਆ ਹੋਇਆ ਕਿ ਇਹਨਾਂ ਨੂੰ ਪਤਲਾ ਕਰੋ।
So ਚਲੋ ਐਨੀਵੇਜ਼ we'll leave that to them. ਫੈਮਿਲੀ ਲਾਅ ਦੇ ਵਿੱਚ ਕੀ ਕੁਝ ਕਵਰ ਕਰ ਦਿੰਦੇ ਹੋ? Okay, so ਮੈਂ non-contentious family law ਕਰਦੀ ਹਾਂ। ਇਹਦਾ ਮਤਲਬ ਇਹ ਆ ਜਿਹੜੇ ਆਪਣੇ domestic contracts ਹੁੰਦੇ ਆ, so marriage contract, cohabitation, separation agreement, uncontested divorces ਵੀ ਜਿਹੜੇ ਹੁੰਦੇ ਆ, so simple divorce, uncontested। ਇਹਦਾ ਮਤਲਬ ਇਹ ਆਪਾਂ ਕੋਰਟ ਕਚਹਿਰੀ 'ਚ ਨਹੀਂ ਜਾਣਾ, ਸਿਰਫ ਪੇਪਰ ਤੇ ਸਾਰਾ ਕੁਝ ਕਰਨਾ, ਬਾਕੀ ਸਾਰੇ ਨੇ ਸਾਈਨ ਆਫ ਕਰ ਲੈਣਾ ਆ ਤੇ ਆਪਾਂ ਭੇਜ ਦੇਣਾ, ਇਸ ਕਾਰਨ ਆਪਣਾ ਡਿਵੋਰਸ ਮਿਲ ਜੂਗਾ। ਜੇ ਆਪਾਂ ਕੰਟੈਂਟਸ ਕੰਮ ਕਰਨਾ ਹੈ ਫਿਰ ਅਗੇਨ ਉਹ ਸਾਡੇ ਪਾਰਟਨਰ ਫਹਦ ਮੈਂ ਉਹ ਕਰੂਗਾ, ਤੇ ਇੱਕ ਸਾਡੀ ਹੁਣ ਨਵੀਂ ਲਾਇਰ ਆ ਪੇਜ, ਉਹ ਵੀ ਬਹੁਤ ਵਧੀਆ ਕੰਮ ਕਰਦੀ ਆ। ਉਹ ਹੁਣ ਉਹ ਪਾਸਾ ਕਰ ਲੈਂਦੀ any child work as well, so anything to do with children, custody and rights etc, ਉਹ ਵੀ ਸਾਰਾ ਕੁਝ ਕਰ ਲੈਂਦੇ ਆ। ਟਾਈਟਲ ਸਰਚ ਦੀ ਆਪਾਂ ਗੱਲ ਕਰਦੇ ਸੀ, ਜੇ ਕੋਈ ਤੁਸੀਂ ਰੀਅਲ ਲਾਈਫ ਐਗਜ਼ਾਮਪਲ ਦੇਣਾ ਚਾਹੋ ਜਾਂ ਦੇ ਸਕਦੇ ਹੋ ਨਾ, ਕਿਉਂਕਿ ਟਾਈਟਲ ਸਰਚ ਦਾ ਜਿਵੇਂ ਪਹਿਲਾਂ ਵੀ ਤੁਸੀਂ ਕਿਹਾ ਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਦੀ ਲੋੜ ਕੀ ਹੈ। ਇਹਦੀ ਲੋੜ ਉਦੋਂ ਹੀ, ਇਹਦੀ ਅਹਿਮੀਅਤ ਉਦੋਂ ਹੀ ਪਤਾ ਲੱਗਦੀ ਜਦੋਂ ਪੰਗਾ ਪੈਂਦਾ, ਸੋ ਉਦੋਂ ਹੀ ਤੁਸੀਂ ਮਾੜਾ ਜਿਹਾ ਜੇ ਰੀਅਲ ਲਾਈਫ ਐਗਜ਼ਾਮਪਲ ਦੇ ਸਕਦੇ ਹੋ। Okay, so ਇਹਦਾ ਸੋਚੋ ਤੁਸੀਂ ਘਰ ਖਰੀਦਣ ਲੱਗੇ ਆ, ਆਪਾਂ ਪਿੰਨ ਸਦੀ ਦਾ ਐਸਾ ਪ੍ਰੋਪਰਟੀ ਆਈਡੈਂਟੀਫਿਕੇਸ਼ਨ ਨੰਬਰ ਹੁੰਦਾ ਆ, ਉਸ ਹਿਸਾਬ ਤੇ ਆਪਣੇ ਘਰ ਦੀ ਉਹ ਸਾਰੀ ਲੈਂਡ ਦੀ ਹਿਸਟਰੀ ਆਉਗੀ, ਤੇ ਤੁਸੀਂ ਜੇ ਵਾਪਸ ਜਾ ਕੇ ਦੇਖੋਗੇ ਆਹ ਬੰਦੇ ਨੇ ਇੱਥੇ ਵੇਚਿਆ ਸੀ, ਇਹ ਬੰਦੇ ਨੇ ਫਿਰ ਮੋਰਗੇਜ ਨੂੰ ਪੇ ਆਊਟ ਕੀਤਾ ਸੀਗਾ, ਸਾਰਾ ਕੁਝ ਚੈੱਕ ਕਰਨਾ ਸੀਗਾ। ਜਿਹੜੀ ਪੁਰਾਣੀਆਂ ਮੋਰਗੇਜ ਦਾ ਸਾਰੀ ਲਿਖੀਆਂ, ਜਿਹੜੇ ਬੰਦੇ ਨੇ ਵੇਚਿਆ ਸੀ ਉਹ ਵੇਚ ਸਕਦਾ ਸੀਗਾ, ਤੇ ਸਰਟੀਫਾਈਡ ਆ ਨਹੀਂ ਸਰਟੀਫਾਈਡ, ਕਈ ਰਿਸਟ੍ਰਿਕਸ਼ਨਸ ਹੁੰਦੀਆਂ, ਬਾਇਲੋਜ਼ ਵੀ ਹੈਗੇ, ਬਾਇਲੋ ਕੰਪਲਾਇੰਸ ਵੀ ਚਾਹੀਦਾ ਆ, ਜਿਹੜੇ ਸਾਰੇ ਕਵਨੈਂਟਸ ਹੁੰਦੇ ਆ, ਅਗਰੀਮੈਂਟਸ ਹੁੰਦੇ ਆ, ਜਿਹੜੇ ਬਾਇਰਸ ਨੂੰ ਕੰਪਲਾਈ ਕਰਨਾ ਪੈਂਦਾ, ਉਹ ਵੀ ਮੇਕ ਸ਼ੋਰ ਕਰਨਾ ਠੀਕ ਆ, ਯੂਟਿਲਿਟੀ ਈਜ਼ਮੈਂਟਸ ਹੁੰਦੇ ਆ, ਉਹ ਵੀ ਮੇਕ ਸ਼ੋਰ ਕਰਨਾ ਆ, ਉਹ ਵੀ ਠੀਕ ਆ। ਸੋ ਇੱਕ ਐਗਜ਼ਾਮਪਲ ਦੇ ਦਿੰਦੀ ਆ, ਮੇਰੇ ਕੇਸ ਨਹੀਂ ਸੀਗਾ, ਮੇਰੇ ਤੋਂ ਇੱਕ ਕੁੜੀ ਪਹਿਲਾਂ ਸੀ ਉੱਥੇ, ਤੇ ਉਹਨਾਂ ਨੇ ਘਰ ਟ੍ਰਾਂਸਫਰ ਕੀਤਾ ਸੀ ਜਾਂ ਰੀਮੋਟ ਫਾਈਨੈਂਸ ਵਿੱਚ ਦਿੱਤਾ ਨਹੀਂ ਹੁਣ, ਮਗਰ ਉਹ ਕੀ ਹੋਇਆ ਸੀ, ਉਸ ਲੈਂਡ ਤੇ 3 ਪਿੰਨ ਸੀਗੇ, ਉਹਨੇ ਗਲਤੀ ਨਾਲ ਇੱਕ ਪਿੰਨ ਤੇ ਸਾਰਾ ਕੁਝ ਲਾਇਆ ਸੀ, 2 ਪਿੰਨ ਮਿਸ ਹੋ ਗਏ, ਐਂਡ ਇਹ ਨਹੀਂ ਪਤਾ ਲੱਗਾ ਕਿੱਦਾਂ, ਉਹ ਲਾਈਕ ਜਿੱਦਾਂ ਹੁਣ ਸਾਡਾ ਹੀ ਫਾਈਲ ਨਹੀਂ ਸੀ, ਸੋ ਆਪਾਂ ਕਹਿ ਨਹੀਂ ਸਕਦੇ, ਬਟ ਹੋ ਗਿਆ ਸੀਗਾ, ਲਾਈਕ ਇੱਕ ਪਿੰਨ ਨਹੀਂ ਸੀ, ਸੋ ਉਹ ਤੋਂ ਬਾਅਦ ਸਹੀ ਕਰਨ ਲਈ ਸਾਰਾ ਕੁਝ ਪਿੱਛੇ ਵਾਪਸ ਜਾਣਾ ਪਿਆ ਤੇ ਕਰਨਾ ਪਿਆ। ਇੱਕ ਮੈਂ ਆਪਣੇ ਦੱਸਦੀ ਹਾਂ, ਐਕਚੁਅਲੀ ਸਾਡੇ ਇੱਥੇ ਜਦੋਂ ਤੁਸੀਂ ਮਰਦੇ ਆ ਤੇ ਤੁਹਾਡੀ ਜੁਆਇੰਟ ਪ੍ਰੋਪਰਟੀ ਹੁੰਦੀ ਹੈ ਆਪਣੇ ਸਪਾਊਸ ਦੇ ਨਾਲ, ਜਿਹੜਾ ਸਪਾਊਸ ਗੁਜ਼ਰ ਗਿਆ ਉਹਦਾ ਨਾਂ ਫਿਰ ਕੱਢਣਾ ਪੈਂਦਾ, ਉਹ ਸਰਵਾਈਵਰਸ਼ਿਪ ਐਪਲੀਕੇਸ਼ਨ ਸੱਦੀ ਦਾ ਆ। ਸੋ ਹੁਣ बेचारा बड़ा बुजुर्ग आया तो कहते मैनू इदा होया सी मेरे आ कढ़ना कि मैं बेचना है। मैं कि ठीक है। जो आप जाके देखा एक ही पिन इन्होंने नाँ ती सी, 2 पिन से चाहिए से गए, फिर गए वापस पुराने लॉयर नू लभन। पुराने लॉयर लभ्या जिहड़े बंदे तो ट्रांसफर किया सी वो तो मर गए। सो यू नो अब नेक्स्ट स्टेप्स हुण की करिए। फिर आप जाके देखिया मैं उन्होंने कहा प्लीज़ अपनी जी सारी तुहाडी पुरानी सारा कुछ सीगा तुसीं प्लीज़ मैनूं भेज सकते हैं। उन्होंने फिर सानूं भेजिया। फिर आप देखिया, फिर लोयर दे नाल गल कीती, फिर कहंदा ये साडा कसूर नहीं सीगा, ये लैंड रजिस्ट्री दा कसूर सी। उन्होंने आपां तो दोनों पिन पाए सी, उन्होंने एक ते ट्रांसफर किया। फिर असीं लैंड रजिस्ट्री नूं एप्लीकेशन पाई, तुसी प्लीज़ ए पिन ते ए ना भी चाहिदा है, तुसी मिस करता सी। फिर सारा कुछ टाइमलाइन दिता, सारे डॉक्यूमेंट्स दिते। फिर जाके महीना क लग गया मेरा ख्याल बैक एंड फोर्थ, एंड उस तो बाद उन्होंने फिर सही करता। हुण सर्वाइवरशिप एप्लीकेशन आप साइन करनी है ते ये सारा कुछ उन्होंने नाच पाउण, इवेंचुअली जो बेचोगे फिर सारा कुछ ठीक हो जाएगा। हां जी। सो पिन पिन दा मतलब कि उत्थे एक घर सीगा, 2 घर सीगे ते एक घर ते ਉਹ 2 ਘਰ ਨਹੀਂ ਸੀ। ਸੋ ਜਿੱਦਾਂ ਹੁਣ ਆਪਾਂ ਕੌਂਡੋ ਲੈ ਲਓ ਤੁਸੀਂ। ਹਾਂਜੀ। ਕੌਂਡੋ ਦੇ ਵਿੱਚ ਤੁਹਾਡਾ ਯੂਨਿਟ ਹੁੰਦਾ ਆ ਤੇ ਪਾਰਕਿੰਗ ਸਪੇਸ ਦੀ ਸੈਪਰੇਟ ਪਿਨ ਹੁੰਦੀ ਆ। ਹਾਂਜੀ। ਜੇ ਪਾਰਕਿੰਗ ਸਪੇਸ ਦੀ ਪਿਨ ਮਿਸ ਹੋ ਗਈ ਜਿੱਦਾਂ ਇੱਥੇ ਹੋਇਆ ਸੀ, ਫਿਰ ਸਿਰਫ ਯੂਨਿਟ ਤੁਹਾਡੇ ਨਾਂ ਤੇ ਆ, ਪਾਰਕਿੰਗ ਸਪੇਸ ਨਹੀਂ। ਓਕੇ ਠੀਕ ਹੈ। ਤੇ ਕਈ ਘਰਾਂ ਦੇ ਜਿੱਦਾਂ ਲੈਂਡ ਦੇ ਜਿਸ ਦ ਵੇ ਜਦੋਂ ਉਹਨਾਂ ਨੇ ਆਪਣੇ ਸਬ ਡਿਵੀਜ਼ਨ ਬਣਾਈ ਆ, ਕਈਆਂ ਦੇ ਵਿੱਚ ਪਹਿਲਾਂ ਰੋਡ ਸੀਗਾ, ਰੋਡ ਇੱਧਰ ਨੂੰ ਆ ਗਿਆ, ਅੱਧੇ ਤੁਹਾਡੀ ਰੋਡ ਫਿਰ ਬੰਦ ਕਰਕੇ ਤੁਹਾਨੂੰ ਉਹ ਪੀਸ ਦਿੱਤਾ,
ਉਧਰਲੇ ਪਾਸੇ ਵੀ ਇੱਕ ਪੀਸ ਹੈ, ਇਧਰਲੇ ਪਾਸੇ ਤੁਹਾਡੇ 3 ਪਿੰਨ ਏਦਾਂ ਵੀ ਹੋ ਜਾਂਦੇ ਆ। ਸੋ ਡਿਪੈਂਡ ਕਰਦਾ ਉਹਨਾਂ ਨੇ ਕੀ ਕੁਛ ਕੀਤਾ ਸੀ ਜਦੋਂ ਸਬ ਡਿਵੀਜ਼ਨ ਦਾ ਪਲਾਨ ਬਣਾਇਆ। ਓਕੇ ਸੋ ਆਪਣੇ ਆਡੀਅנס ਜਿਹੜੀ ਯੰਗ ਹੈ ਕਾਫੀ ਤੇ ਕਈ ਮੈਚੁਰ ਨੇ, ਸੋ ਉਹਨਾਂ ਚੋਂ ਮੈਜੋਰਿਟੀ ਜਿਹੜੇ ਨੇ ਉਹ ਫਸਟ ਟਾਈਮ ਹੋਮ ਬਾਇਰ ਦੀ ਸਟੇਜ ਹੋਣਗੇ, ਜਿਵੇਂ ਪਹਿਲੀ ਵਾਰੀ ਕਰ ਲੈਣਾ। ਸੋ ਫਸਟ ਟਾਈਮ ਹੋਮ ਬਾਇਰ ਦੇ ਰੀਬੇਟ ਸਿਸਟਮ ਤੇ ਫਸਟ ਟਾਈਮ ਹੋਮ ਬਾਇਰ 'ਚ ਕੀ ਕੁਛ ਆਉਂਦਾ, ਤੁਸੀਂ ਐਕਸਪਲੇਨ ਕਰ ਸਕਦੇ ਹੋ? ਓਕੇ ਸੋ ਰੀਬੇਟ ਤੁਹਾਨੂੰ ਮਿਲਦਾ ਲੈਂਡ ਟ੍ਰਾਂਸਫਰ ਟੈਕਸ ਤੇ, ਐਂਡ ਸਾਰਾ ਨਹੀਂ ਮਿਲਦਾ, ਤੁਹਾਨੂੰ ਥੋੜਾ ਜਿਹਾ ਮਿਲਦਾ ਆ। ਕਿੰਨਾ ਹੁੰਦਾ? ਉਹ ਤੁਹਾਨੂੰ $4,000 ਹੁੰਦੇ ਆ ਮੈਕਸਿਮਮ। ਸੋ ਜੇ ਤੁਹਾਡੇ ਸਹੀ ਸੈਲ ਪ੍ਰਾਈਸ ਤੇ ਡਿਪੈਂਡ ਕਰਦਾ ਆ। ਸੋ ਦੇਖਿਆ ਓਬਵੀਅਸਲੀ ਐਨੀਥਿੰਗ ਓਵਰ 400,000 ਉੱਤੇ ਟੈਕਸ ਪਊਗਾ, ਤੇ ਉਸ ਹਿਸਾਬ ਦੇ ਨਾਲ ਉਹ ਫਿਰ ਬ੍ਰੇਕ ਡਾਊਨ ਕਰਦੇ ਕਿੰਨਾ, ਤੇ ਉਹਦੇ ਵਿੱਚੋਂ ਤੁਹਾਨੂੰ 4,000 ਮੈਕਸ ਮਿਲੂਗਾ। ਇੱਕ ਇਹ ਵੀ ਲੋਕਾਂ ਨੂੰ ਮਾੜਾ ਜਿਹਾ ਧਿਆਨ ਦੇਣਾ ਪੈਣਾ ਹੈ, ਜੇ ਤੁਸੀਂ ਵਿਆਹੇ ਹੋਏ ਆ ਤੇ ਤੁਹਾਡੇ ਹਸਬੈਂਡ ਨੇ ਪਹਿਲਾਂ ਘਰ ਖਰੀਦਿਆ ਸੀ ਤੇ ਤੁਸੀਂ ਨਹੀਂ ਖਰੀਦਿਆ, ਬਟ ਉਸ ਟਾਈਮ ਦੇ ਵਿੱਚ ਹੈਗਾ ਸੀ, ਪਹਿਲਾਂ ਨਹੀਂ ਉਹਨਾਂ ਨੇ ਵੇਚਿਆ, ਵਾਈਫ ਨੂੰ ਨਹੀਂ ਮਿਲਦਾ। ਸੋ ਲੈਂਡ ਉਹ ਜੇ ਰੀਬੇਟ ਆ, ਜਦੋਂ ਐਕਸ ਸਪਾਊਸ ਮੈਰਿਡ ਆ ਤੇ ਘਰ ਮੈਰਿਟਲ ਹੋਮ ਵੀ ਨਹੀਂ ਹੋਣਾ ਚਾਹੀਦਾ। ਇਟਸ ਈਵਨ ਰੈਂਟਲ ਪ੍ਰੋਪਰਟੀ ਦਾ ਵੀ ਸੇਮ ਚੀਜ਼। ਜੇ ਤੁਹਾਡੇ ਮੈਰਿਜ ਟਾਈਮ ਦੇ ਵਿੱਚ ਤੁਹਾਡੇ ਕੋਲ ਕੋਈ ਇੱਕ ਜਣੇ ਕੋਲ ਪ੍ਰੋਪਰਟੀ ਹੈਗੀ ਸੀ, ਜਿਹੜਾ ਦੂਸਰਾ ਬੰਦਾ ਉਹਨੂੰ ਆਟੋਮੈਟਿਕਲੀ ਨਿਲ ਐਂਡ ਵੋਇਡ ਹੋ ਜਾਂਦਾ ਹੈ, ਤੁਹਾਨੂੰ ਮਿਲਦਾ ਨਹੀਂ ਰੀਬੇਟ। ਭਾਵੇਂ ਉਹਨੇ ਵਿਆਹ ਤੋਂ ਪਹਿਲਾਂ ਬਾਈ ਕੀਤੀ ਹੋਵੇ, ਜੇ ਵਿਆਹ ਤੋਂ ਪਹਿਲਾਂ ਕੀਤਾ ਤੇ ਪਹਿਲਾਂ ਵੇਚ ਦਿੱਤਾ ਫਿਰ ਠੀਕ ਆ, ਫਿਰ ਇੱਕ ਬੰਦੇ ਨੂੰ ਮਿਲੂ, ਪਰ ਜੇ ਵਿਆਹ ਤੋਂ ਬਾਅਦ ਚ ਵੇਚਿਆ ਫਿਰ ਨਹੀਂ ਮਿਲਦਾ। ਠੀਕ ਹੈ ਠੀਕ ਹੈ। ਤੇ ਸੇਮ ਗੋਸ ਫॉर ਜਿਵੇਂ ਜੇ ਦੋ ਪਾਰਟਨਰ ਰਲ ਕੇ ਕਰ ਲੈਂਦੇ ਨੇ, ਪਾਰਟਨਰ ਇਨ ਦ ਸੈਂਸ ਕਿ ਦੋ ਫਰੈਂਡਸ ਜਾਂ ਦੋ ਭਰਾਵਾਂ ਨੇ ਰਲ ਕੇ ਕਰ ਲੈ ਉਹ 'ਚ ਵੀ ਇੱਕ ਜਣੇ ਨੂੰ ਰੀਬੇਟ ਮਿਲੂਗੀ, ਉਹ ਵੀ ਇੱਕੋ ਵਾਰੀ ਮਿਲੂਗੀ? ਹਾਂਜੀ, ਐਂਡ ਇਟ ਆਲਸੋ ਡਿਪੈਂਡ ਕਰਦਾ ਆਪਾਂ ਟਰਾਈ ਟੂ ਕਿੱਦਾਂ ਹੋਲਡ ਕਰਨੀ ਆ। ਦੋ ਤਰ੍ਹਾਂ ਦਾ ਆਪਾਂ ਕਰ ਸਕਦੇ, ਜੁਆਇੰਟ ਟੈਨੈਂਟਸ ਇਨ ਕਾਮਨ। So joint tenants होगा automatic right of survivorship. So जे say husband wife या husband मर गया तो सारा कुछ फिर wife में जाएगा, title सारी wife नो, vice versa। And then tenants in common ये होता है तुसी shares लेंदे हैं घर दे विच। So example, two brothers इकट्ठे ने खरीदिया, एक ने 40% पैसे पाए या एक ने 60% पाए या। So इस कारण like you know ਉਹ ਤੁਹਾਡੀ ਸ਼ੇਅਰ ਹੋਲਡਿੰਗ ਇੰਨੀ ਹੋਗੀ, ਫਿਰ ਉਹ ਕਹੇਗਾ ਮੇਰੀ 40% ਆ ਤੇ ਮੇਰੀ 60% ਆ। ਤੇ ਜਿਹੜੇ ਬੰਦੇ ਕੋ say the 40% ਬੰਦਾ is already a homeowner, they don't get the rebate, but the one who has 60% only gets 60% of the rebate। so ਜਿਹੜਾ ਸ਼ੇਅਰ ਹੋਲਡ ਕਰਦੇ ਆ, okay, so 40% ਲਈ ਜ਼ੀਰੋ ਹੋ ਗਿਆ, so 40% ਨਿਕਲ ਗਿਆ, ਤੇ ਜੇ 60% of the 4,000 ਉਹੀ ਮਿਲੂ। ਓਕੇ ਅਸਾਈਨਮੈਂਟ ਕਲਾਸ ਤੇ ਜਦੋਂ ਆਪਾਂ ਘਰ ਬੁੱਕ ਕਰਾਈਦਾ ਤੇ ਉਦੋਂ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ? ਕਈ ਵਾਰੀ ਮੈਂ ਸੁਣਿਆ ਬਿਲਡਰਸ ਨਾਲ ਕਾਫੀ ਇਸ਼ੂਜ਼ ਹੋ ਜਾਂਦੇ ਨੇ, ਸੋ ਉਹਦੇ ਬਾਰੇ ਤੁਸੀਂ ਦੱਸ ਸਕਦੇ? Okay, so new build ਆਪਾਂ new build ਸਦੀਦੇ ਆ, ਜਦੋਂ ਉਹ contract ਸਾਈਨ ਕਰਨਾ ਆ ਤਾਂ ਉਹਨੂੰ ਪਹਿਲਾਂ ਇੱਕ ਗੱਲ ਕਈ ਲੋਕੀ ਇਹ ਵੀ ਮਿਸ ਕਰ ਲੈਂਦੇ ਆ, ਮੈਂ ਦੇਖਿਆ ਬਾਅਦ ਚ ਆਉਂਦੇ ਮੈਨੂੰ closing ਤੋਂ ਪਹਿਲਾਂ, but at the time ਜਦੋਂ ਤੁਸੀਂ ਸਾਈਨ ਕਰੀਦਾ ਤੁਹਾਨੂੰ 5 ਜਾਂ 10 ਦਿਨ ਦਿੰਦੇ ਆ ਰਿਵਿਊ ਕਰਨ ਲਈ। ਕਈ ਲੋਕੀ ਉਹ ਸਲਿਸਿਟਰ ਦੀ ਰਿਵਿਊ ਕੰਡੀਸ਼ਨ ਮਿਸ ਕਰ ਲੈਂਦੇ ਆ, ਬਿਕਾਜ਼ ਉਹਨਾਂ ਨੇ ਸੋਚਿਆ ਜਿਹੜੇ ਆਪਣੇ ਬਿਲਡਰ ਵਾਲੇ ਰੈਪਸ ਹੁੰਦੇ ਆ ਉਹਨਾਂ ਨੇ ਦੱਸਦਾ ਮਾੜਾ ਜਿਹਾ ਠੀਕ ਆ, ਸਾਈਨ ਕਰ ਲਿਆ, ਤੁਹਾਡੇ 10 ਦਿਨ ਲੰਘ ਗਏ, ਯੂਰ ਡੀਲ ਇਜ਼ ਫਰਮ। ਸੋ ਜੇ ਤੁਸੀਂ ਉਹ ਤੋਂ ਬੈਕ ਆਊਟ ਕਰਨਾ ਆ ਤੁਸੀਂ ਕਰ ਨਹੀਂ ਸਕਦੇ, ਲਾਇਬਿਲਿਟੀ ਬਹੁਤ ਹੁੰਦੀ ਆ। ਸੋ ਪਹਿਲਾਂ ਇਹ ਗੱਲ ਹੁੰਦੀ ਹੈ ਜਦੋਂ ਤੁਹਾਡੇ ਕੋਲ ਤੁਸੀਂ ਸਾਈਨ ਕਰਨਾ ਆ ਤੁਸੀਂ ਪਲੀਜ਼ ਲਾਇਰ ਦੇ ਕੋਲ ਜਾਓ, ਰਿਵਿਊ ਕੰਡੀਸ਼ਨ ਟਾਈਮ ਹੋਗਾ, ਲਾਇਰ ਤੁਹਾਨੂੰ ਫੁੱਲ ਰਿਵਿਊ ਕਰਕੇ ਦੇਊਗਾ ਤੁਸੀਂ ਕੀ ਤੁਹਾਡੇ ਲਈ ਲਾਈਕ ਹੋਗਾ। ਸੋ ਬਿਲਡਰ ਅਗਰੀਮੈਂਟ ਸਾਰੇ ਬਿਲਡਰ ਦੇ ਫਾਇਦੇ ਲਈ ਹੁੰਦੇ ਆ, ਆਪਣੇ ਬਾਇਰਸ ਲਈ ਨਹੀਂ। ਇਹ ਪਹਿਲੀ ਗੱਲ ਮੈਂ ਦੱਸਦੀ ਹੁੰਦੀ ਸਾਰਿਆਂ ਨੂੰ। ਤੇ ਇੱਕ ਲਾਈਕ ਕਈ ਚੀਜ਼ਾਂ ਵਿੱਚ ਹੁੰਦੀਆਂ ਐਡੀਸ਼ਨਲ ਚਾਰਜਸ, ਉਹ ਵੀ ਲਾਈਕ ਯੂ ਨੀਡ ਟੂ ਨੋ ਦੀ ਐਡੀਸ਼ਨਲ ਚਾਰਜਸ ਬਿਕਾਜ਼ ਐਟ ਦੀ ਐਂਡ ਉਹ ਸਾਰਾ ਇਕੱਠਾ ਕਰਕੇ ਤੁਸੀਂ ਦੇਣੇ ਆ, ਠੀਕ ਹੈ ਰਾਈਟ। ਸੋ ਐਂਡ ਇਹ ਵੀ ਮੈਂ ਦੱਸਦੀ ਹੁੰਦੀ ਆ ਕੀ ਹੋਊਗਾ ਜੇ ਤੁਸੀਂ ਨਹੀਂ ਕਲੋਜ਼ ਕੀਤਾ, ਸੋ ਉਹ ਤੁਹਾਡੇ ਕੋਲ ਕੀ ਲੈ ਸਕਦੇ ਆ। ਸੋ ਅਸਾਈਨਮੈਂਟ ਦੀ ਗੱਲ ਜਿਹੜੀ ਹੋਊਗੀ, ਹੁਣ
ਕਈ ਲੋਕਾਂ ਦੇ ਨਾਲ ਹੁਣ ਆਪਾਂ ਦੇਖਿਆ ਕਿਉਂਕਿ ਦੀ ਇਕਨੋਮੀ ਜਿੱਦਾਂ ਗਈ ਸੀਗੀ ਕਈ ਲੋਕਾਂ ਨੇ ਘਰ ਬੁੱਕ ਕਰ ਲਏ ਵੈਲਿਊ ਹਾਈ ਸੀਗੀ ਵੈਲਿਊਜ਼ ਆਬਵੀਅਸਲੀ ਡ੍ਰੌਪਡ ਮੋਰਗੇਜ ਆਪਾਂ ਨੂੰ ਇੰਨੀ ਮਿਲਣੀ ਨਹੀਂ ਪ੍ਰੋਬਲਮ ਪੈਂਦੀ ਕਾਫੀ ਪਈ ਪਿਛਲੇ ਸਾਲ ਦੇ ਵਿੱਚ ਤੇ ਕਈ ਲੋਕਾਂ ਦੇ ਨਾਲ ਮੈਂ ਦੇਖਿਆ ਬਹੁਤ ਕੁਛ ਹੋਇਆ ਐਂਡ ਚੰਗਾ ਵੀ ਨਹੀਂ ਲੱਗਾ ਬਟ ਕੁਛ ਕਰ ਵੀ ਨਹੀਂ ਸਕਦੇ ਸੋ ਯੂ ਨੋ ਜੋ ਮੈਂ ਸਾਈਨ ਕਿਨਾ ਜਿੱਦਾਂ ਮਰਜੀ ਤੁਸੀਂ ਕਰੋ ਤੇ ਆਪਾਂ ਕਲੋਜ਼ ਕਰੀਏ ਕਈ ਬਿਲਡਰ ਹੈਗੇ ਆ ਜਿਹੜੇ ਥੋੜਾ ਮੋਟੇ bit more sympathetic and ਕਈ ਹੈ ਕਿ ਨਹੀਂ ਉਹ ਲਾਈਕ to the T ਜਿੱਦਾਂ ਅਸੀਂ ਲਿਖਿਆ ਉਦਾਂ ਹੀ ਹੋਊਗਾ ਸੋ ਆਪਾਂ ਜੇ ਤੁਹਾਨੂੰ ਸੂ ਕਰਨਾ ਹੈ ਆਪਾਂ ਸੂ ਕਰੋਗੇ ਆਪਾਂ ਤੁਹਾਡੇ ਡਿਪੋਜ਼ਿਟ ਰੱਖ ਲੈਣੇ ਆ ਜੇ ਅਸਾਈਨਮੈਂਟ ਕਲੋਜ਼ ਹੈਗਾ ਆ ਪਹਿਲਾਂ ਤੁਹਾਨੂੰ ਕੰਸੈਂਟ ਚਾਹੀਦੀ ਆ ਬਿਲਡਰ ਤੋਂ ਤੁਸੀਂ ਅਸਾਈਨ ਕਰ ਸਕਦੇ ਆ ਫਿਰ ਉਹਨਾਂ ਨੇ ਇਨਵੈਸਟੀਗੇਸ਼ਨਸ ਕਰਨਗੇ ਜਿਹੜੇ ਬੰਦੇ ਨੂੰ ਆਪਾਂ ਅਸਾਈਨ ਕਰਨੀ ਆ ਉਹ ਕਲੋਜ਼ ਕਰੂਗਾ ਐਂਡ even though ਆਪਾਂ ਅਸਾਈਨਮੈਂਟ ਸਾਈਨ ਕਰ ਲਈ ਸਾਰਾ ਕੁਝ ਜਿਹੜਾ original buyer ਸੀਗਾ they're still liable so if the assigner doesn't close the original they will come after both liability ਵਾਪਸ ਆ ਗਈ okay so you're liable until the deal until gets it's closed yeah ਠੀਕ ਹੈ ਇਹਦੇ ਵਿੱਚ ਹੀ ਜਿਵੇਂ ਉਹੀ ਥੋੜਾ ਜਿਹਾ ਬੰਦੇ ਨੂੰ ਪ੍ਰੋਐਕਟਿਵ ਹੋਣਾ ਪੈਂਦਾ ਕਿ ਜਦੋਂ ਘਰ ਬੁੱਕ ਕੀਤਾ ਆਈ ਥਿੰਕ ਇੱਕ ਮਾਈਂਡ ਸੈਟ ਇਹ ਵੀ ਹੋ ਜਾਂਦਾ ਕਿ ਯਾਰ 1.5 ਸਾਲ ਬਾਅਦ ਕਲੋਜ਼ਿੰਗ ਆ ਜਾਂ ਸਾਲ ਬਾਅਦ ਕਲੋਜ਼ਿੰਗ ਆ ਹੋਰ ਕਲੋਜ਼ਿੰਗ ਤੇ ਜਾ ਕੇ ਦੇਖਾਂਗੇ ਉਹ ਦੇਖਾਂਗੇ ਬਟ ਉਹੀ ਹੈ ਕਿ ਜਦੋਂ ਤੁਸੀਂ ਪਹਿਲਾਂ ਐਗਰੀਮੈਂਟ ਸਾਈਨ ਕਰਦੇ ਹੋ ਘਰ ਬੁੱਕ ਕਰਦੇ ਹੋ ਉਦੋਂ ਹੀ ਸਿੱਧਾ ਲਾਇਰ ਕੋਲ ਜਾਓ ਆਪਣੇ ਤੇ ਉਹਨਾਂ ਨਾਲ ਬੈਠ ਕੇ ਡਾਕੂਮੈਂਟਸ ਦੇਖੋ ਤੇ ਉਹ ਚੋਂ ਪਤਾ ਕਰੋ ਵੀ ਕਿੱਥੇ ਕਿੱਥੇ ਕੀ ਲਾਇਬਿਲਿਟੀ ਹੈਗੀ ਨਹੀਂ ਇਸ ਕੰਟਰੀ ਦੇ ਵਿੱਚ ਲਾਇਬਿਲਿਟੀ ਹੀ ਸਭ ਤੋਂ ਵੱਡਾ ਫੈਕਟਰ ਹੈ ਕਿ ਕਿਤੇ ਵੀ ਜਾਣੇ ਤੁਹਾਡੀ ਲਾਇਬਿਲਿਟੀ ਹੈ ਜਾਂ ਤੁਸੀਂ ਲਾਇਬਲ ਹੋ ਜਾਂ ਕੋਈ ਹੋਰ ਬੰਦਾ ਤੁਹਾਡੇ ਲਈ ਲਾਇਬਲ ਹੈ ਸੋ ਇੱਕ ਗੱਲ ਹੋਰ ਵੀ ਆ ਹੁਣ ਜਿਸ ਲਾਈਕ ਕਲੀਅਰ ਪਿਕਚਰ ਹੋਵੇ ਹੁਣ ਜਿਹੜੀ ਚੀਜ਼ਾਂ ਹੋ ਸਕਦੀਆਂ ਐਂਡ ਤੇ ਤਾਂ ਮੈਨੂੰ ਪਤਾ ਕਈ ਕੁਛ ਹੋ ਜਾਂਦਾ ਲਾਈਫ ਹੈਪਨਸ ਕਈ ਤੁਹਾਡੇ ਵੱਸ ਦੀ ਗੱਲ ਨਹੀਂ ਹੁੰਦੀ ਤੁਸੀਂ ਜਾ ਕੇ ਯੂ ਨੋ ਸੋਲਵ ਕਰੋ ਛੇਤੀ ਜਾ ਕਰੋ ਤੇ ਇਸ ਕਾਰਨ ਲਾਈਕ ਜਿੱਦਾਂ ਮੈਂ ਕਿਹਾ ਸੀ ਪਹਿਲਾਂ ਵੀ ਐਨੀ ਹਾਊਸ ਕਲੋਜ਼ਿੰਗ ਜੇ ਆਪਾਂ ਨੂੰ ਇੰਸਟਰਕਸ਼ਨਸ 2 ਵੀਕ ਪਹਿਲਾਂ ਮਿਲ ਜਾਵੇ ਐਂਡ ਇੰਸਟਰਕਸ਼ਨਸ ਇਹਦਾ ਮਤਲਬ ਆ ਜਿਹੜੇ ਬੈਂਕ 'ਚੋਂ ਪੇਪਰ ਆਓਗੇ ਮੈਨੂੰ ਇਹ ਨਹੀਂ ਤੁਸੀਂ ਜਾ ਕੇ 2 ਵੀਕ ਪਹਿਲਾਂ ਦਵੋ ਤੁਸੀਂ ਮਹੀਨਾ ਖੰਡ ਪਹਿਲਾਂ ਜਾ ਕੇ ਉਹਨਾਂ ਦਾ ਸਿਰ ਖਾਓ ਤੇ ਕਹੋ ਆਪਾਂ ਨੂੰ ਮੂਵੀ ਚਾਹੀਦੀ ਆ ਕੀ ਚਾਹੀਦਾ ਤੇ ਆਪਣੀ ਡਾਕੂਮੈਂਟੇਸ਼ਨਸ ਪਹਿਲਾਂ ਹੀ ਦੇ ਦਿਓ ਉਸ ਕਰਕੇ ਫਿਰ ਜੇ ਤੁਹਾਡੇ ਪਹਿਲਾਂ ਦਿੱਤੇ ਹੁੰਦੇ ਆ ਫਿਰ ਮੈਨੂੰ ਟਾਈਮ ਨਾਲ ਆਓਗੇ ਬਿਲਡਰਾਂ ਦੇ ਨਾਲ ਜੇ ਉਹਨਾਂ ਨੂੰ ਪਤਾ ਲੱਗ ਗਿਆ ਆਪਾਂ ਡਿਲੇ ਕਰਨੀ ਆ ਉਹਨਾਂ ਨੇ ਤਾਂ ਉਦੋਂ ਹੀ ਸ਼ੁਰੂ ਹੋ ਜਾਣਾ ਸਾਨੂੰ ਆ ਚਾਹੀਦਾ ਆ ਸਾਨੂੰ ਇਹ ਚਾਹੀਦਾ ਸਾਨੂੰ ਆ ਚਾਹੀਦਾ ਆ ਐਂਡ ਆਪ ਦੇ ਟੈਨਸ਼ਨ ਤੁਸੀਂ ਪਾਉਂਦੇ ਆ ਇਸ ਕਾਰਨ ਲਾਈਕ ਇਟਸ ਵੈਰੀ ਇੰਪੋਰਟੈਂਟ ਤੁਹਾਡੀ ਮੋਰਗੇਜ ਟਾਈਮ ਦੇ ਨਾਲ ਸਾਰਾ ਕੁਝ ਹੋਵੇ ਤੇ ਤੁਸੀਂ ਮਾੜੇ ਧਿਆਨ ਦਿਓ ਤਰੀਕ ਆਉਣ ਵਾਲੀ ਆ ਮੈਨੂੰ ਪਤਾ ਹੈ ਕਈ ਲੋਕਾਂ ਨੂੰ ਜਿੱਦਾਂ ਤੁਸੀਂ ਕਹਿੰਦੇ ਸੀਗੇ ਸਾਲ ਬਾਅਦ ਜਾਂ 2 ਸਾਲ ਬਾਅਦ ਜਾਂ ਕਹਿੰਦੇ ਵੀ ਤੇ ਆਪਾਂ ਜਾ ਕੇ ਕੋਈ ਨਾ ਹੋ ਜਾਊਗਾ ਕਈ ਵਾਰੀ ਹੁੰਦਾ ਨਹੀਂ ਫਿਰ ਪ੍ਰੋਬਲਮ ਪੈ ਜਾਂਦੀ ਆ ਸੋ ਯੂ ਨੋ ਆਪਦੇ ਐਕਸਟਰਾ ਐਕਸਪੈਂਸਿਸ ਪਾਉਣੇ ਆ ਟੈਨਸ਼ਨ ਪਾਉਣੀ ਆ ਸਟ੍ਰੈਸ ਲੈਣੀ ਆ ਫਾਇਦਾ ਨਹੀਂ ਹਾਂਜੀ ਇਨ ਐਕਟਿਵ ਹੋਣਾ ਉਹੀ ਇਸ਼ੂ ਆ ਸਾਡਾ ਕਿਉਂਕਿ ਇੰਡੀਆ 'ਚ ਵੀ ਜਿਵੇਂ ਐਗਜ਼ਾਮ ਦੇਣੇ ਹੁੰਦੇ ਸੀਗੇ ਸਾਰਾ ਸਾਲ ਘੁੰਮੀ ਫਿਰੀ ਜਾਣਾ ਐਸ਼ ਕਰੀ ਜਾਣੀ ਜਦੋਂ ਐਂਡ ਤੇ ਫਾਈਨਲ ਐਗਜ਼ਾਮ ਆਉਣਗੇ ਕਿਉਂਕਿ ਉਹ ਫਾਈਨਲ ਐਗਜ਼ਾਮ ਮੈਟਰ ਕਰਦੇ ਹੁੰਦੇ ਸੀ ਬਸ ਉਦੋਂ ਫਿਰ ਬਹਿ ਜਾਣੇ ਦੀਵੇ ਜਗਾ ਕੇ ਰਾਤ ਨੂੰ 12 ਵਜ ਗਏ 1 ਵਜ ਗਿਆ ਪੜ੍ਹਨਾ ਤਾਂ ਫਿਰ ਪੜ੍ਹ ਲਈਏ ਉਹ ਚੀਜ਼ਾਂ ਜਿਵੇਂ ਇਸ ਕੰਟਰੀ 'ਚ ਥੋੜ੍ਹੀਆਂ ਔਖੀਆਂ ਕਰਦੀਆਂ ਨੇ ਸਰ ਜਾਂਦਾ ਹੋ ਜਾਂਦਾ ਜੁਗਾੜ ਲੱਗ ਜਾਂਦਾ ਬਟ ਉਹੀ ਹੈ ਕਿ ਥੋੜ੍ਹਾ ਜਿਹਾ ਬੰਦਾ ਪ੍ਰੋਐਕਟਿਵ ਹੋ ਜਾਏ ਤਾਂ ਲਾਈਫ ਸਮੂਥ ਰਹਿੰਦੀ ਹੈ ਸਟ੍ਰੈਸ ਫਰੀ ਰਹਿੰਦੀ ਹੈ ਫੋਰਨ ਬਾਇਰਸ ਲਈ ਜਿਵੇਂ ਕੋਈ ਵਰਕ ਪਰਮਿਟ ਤੇ ਆਇਆ ਜਾਂ ਕੋਈ ਇੰਟਰਨੈਸ਼ਨਲ ਸਟੂਡੈਂਟ ਉਹ ਵੀ ਜਿਵੇਂ ਬਾਈ ਕਰਨਾ ਚਾਹੁੰਦਾ ਘਰ ਵਰਕ ਪਰਮਿਟ ਵਾਲੇ ਵੀ ਜਿਹੜੇ ਹੈਗੇ ਨੇ ਉਹ ਬਾਈ ਕਰਨਾ ਚਾਹੁੰਦੇ ਨੇ ਉਹਨਾਂ ਲਈ ਕੀ ਸਿਸਟਮ ਹੈ ਹੁਣ ਇੱਥੇ ਸੋ ਹੁਣ ਪਹਿਲਾਂ 2 ਸਾਲ ਹੋ ਗਏ ਜਦੋਂ ਉਹਨਾਂ ਨੇ ਨਵੇਂ ਰੂਲਸ ਪਾਏ ਸੀਗੇ ਫੋਰਨ ਪੀਪਲ ਕੈਨ ਨਾਟ ਬਾਈ ਇਨ ਕੈਨੇਡਾ ਐਨੀਮੋਰ ਤੇ ban I suppose ban ਹੀ ਕਹੂੰਗੇ ਇਸ ਕਾਰਨ ਸੀਗਾ ਕਹਿੰਦੇ ਲਾਈਕ ਉਹ ਚਾਹੁੰਦੇ ਸੀ ਹਾਊਸਿੰਗ ਪ੍ਰਾਈਸਿਸ ਅਫੋਰਡੇਬਲ ਮੋਰ ਹੋ ਜਾਵੇ ਕਈ ਥਾਂ ਤੇ ਹੈਗਾ ਸੀ ਕਈ ਲੋਕੀ ਬਾਹਰੋਂ ਆਉਂਦੇ ਆ ਖਰੀਦਦੇ ਆ ਤੇ ਰੈਂਟ ਤੇ ਚੜਾ ਦਿੰਦੇ ਆ ਆਪ ਨਹੀਂ ਰਹਿੰਦੇ ਸੋ ਆਈ ਥਿੰਕ ਇਹ ਪ੍ਰੋਬਲਮ ਸੀਗੀ ਤੇ ਹੁਣ ਉਹਨੇ ਨੇ ਕੀ ਕੀਤਾ ਜੇ ਤੁਸੀਂ PR ਆ ਜਾਂ ਸਿਟੀਜ਼ਨ ਆ ਕੋਈ ਪ੍ਰੋਬਲਮ ਨਹੀਂ ਤੁਸੀਂ ਖਰੀਦ ਸਕਦੇ ਆ
but ਜੇ ਤੁਸੀਂ work permit ਤੇ ਆ ਜਾਂ student ਆ ਫਿਰ ਵੀ stipulations ਹੈਗੇ ਕਰ ਸਕਦੇ ਆ but you need to have so many days left on your work permit, your course needs to be so long, etc. ਕਈ ਚੀਜ਼ਾਂ ਉਹਨਾਂ ਨੂੰ compliant ਤੁਹਾਨੂੰ ਦਿਖਾਉਣਾ ਪਊਗਾ but ਇਹ ਗੱਲ ਨਹੀਂ ਤੁਹਾਨੂੰ exemptions ਨਹੀਂ ਮਿਲਦੇ ਤੁਹਾਨੂੰ rebates ਨਹੀਂ ਮਿਲਦੇ ਤੇ ਤੁਹਾਨੂੰ extra taxes ਭਰਨੇ ਪੈਂਦੇ ਆ so there's a non-resident speculation tax ਉਹ ਫਿਰ ਦੇਣਾ ਪੈਂਦਾ ਹੈ and ਹੁਣ ਮੇਰਾ ਖਿਆਲ ਉਹਨਾਂ ਨੇ 20% sale price ਜੋ ਵੀ ਹੋਗਾ is 20%. Okay, wow. Yeah. Down payment ਇਕੱਠਾ ਕਰੇ 20% ਫਿਰ 20% tax. ਉਹ ਤੋਂ ਬਾਅਦ 'ਚ ਜੇ ਤੁਹਾਨੂੰ PR ਮਿਲ ਜਾਵੇ ਛੇਤੀ ਮੇਰੇ ਖਿਆਲ 18 ਮਹੀਨਿਆਂ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਫਿਰ ਤੁਸੀਂ ਉਹਨੂੰ ਤੋਂ ਮੰਗ ਸਕਦੇ ਵਾਪਸ Okay. but ਟਾਈਮ ਦੇ ਨਾਲ ਸਾਰਾ ਕੁਝ ਕਰਨਾ ਪੈਂਦਾ ਹੈ ਜੇ ਉਹ ਵਿੰਡੋ ਮਿਸ ਹੋ ਗਿਆ ਫਿਰ ਨਹੀਂ ਮਿਲਦਾ Okay. ਸੋ ਫੈਮਿਲੀ ਲਾਅ ਦੇ ਵਿੱਚ ਰੀਸੈਂਟਲੀ ਸਾਡੇ ਕੋਲ ਅਸੀਂ ਕਈ ਵਾਰ ਕਨਫੈਸ਼ਨਸ ਕਰਦੇ ਹੁੰਦੇ ਹਾਂ ਤੇ ਉਹ 'ਚ ਅਨੋਨਿਮਸ ਕਨਫੈਸ਼ਨਸ ਆਉਂਦੇ ਨੇ ਜਿਹਦੇ ਵਿੱਚ ਕੁੜੀਆਂ ਕਹਿੰਦੀਆਂ ਵੀ ਮੇਰਾ ਬॉयਫ੍ਰੈਂਡ ਸੀਗਾ ਮੇਰਾ ਪਾਰਟਨਰ ਸੀਗਾ ਇਹ ਮੈਨੂੰ ਮਾਰਦਾ ਸੀ ਜਾਂ ਇਹ ਮੈਨੂੰ ਮਾਰਦਾ ਜਾਂ ਜੇ ਫਿਊਚਰ 'ਚ ਵੀ ਜੇ ਕੋਈ ਕਿਸੇ ਬੰਦੇ ਨਾਲ ਇਨਸੀਡੈਂਟ ਹੁੰਦਾ ਨਾ ਵਾਇਲੈਂਸ ਦਾ ਡੋਮੈਸਟਿਕ ਵਾਇਲੈਂਸ ਦਾ ਤਾਂ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਐਕਸਪਲੇਨ ਕਰ ਦਿਓ ਕਿ ਕੀ ਰਾਈਟਸ ਹੈਗੇ ਆ ਦੋਵੇਂ ਪਾਰਟੀਆਂ ਦੇ ਓਕੇ ਸੋ ਪਹਿਲੀ ਚੀਜ਼ ਇਹ ਆ ਆਪਦੀ ਸੇਫਟੀ ਤੇ ਜਿਹੜੇ ਬੰਦੇ ਦੇ ਖਿਲਾਫ ਇਹ ਹੁੰਦਾ ਆ ਉਹਨੂੰ ਨਿਕਲਣਾ ਚਾਹੀਦਾ ਜਿੰਨੇ ਛੇਤੀ ਨਿਕਲ ਸਕਦੇ ਆ ਨਿਕਲੇ ਪੁਲਿਸ ਰਿਪੋਰਟਸ ਚਾਹੀਦੀਆਂ ਆ ਤੁਹਾਨੂੰ ਟਾਈਮਲਾਈਨ ਰੱਖਣਾ ਪੈਂਦਾ ਹੈ ਮੈਨੂੰ ਪਤਾ ਇਟਸ ਅ ਟਰੋਮੈਟਿਕ ਟਾਈਮ ਪਰ ਜੇ ਤੁਹਾਡੇ ਕੋਲ ਲਿਖਿਆ ਹੋਗਾ ਇਸ ਤਰੀਕ ਤੇ ਆ ਹੋਇਆ ਸੀ ਇੱਦਾਂ ਹੋਇਆ ਸੀ hospital records ਹੈਗੇ ਕਈ ਲੋਕੀ hospital ਵੀ ਪਹੁੰਚ ਜਾਂਦੇ ਆ that will back up their story so ਜਿੱਦਾਂ ਉਹਨਾਂ ਨੇ ਆਪਣੀ ਕਹਾਣੀ ਦੱਸਣੀ ਆ ਉਹਦੇ ਨਾਲ ਜਿਹੜਾ ਵੀ ਸਬੂਤ ਹੋਊਗਾ ਨਾਲ ਨਾਲ ਰੱਖੀ ਜਾਣਾ ਤੇ ਸੇਫਟੀ ਤੁਹਾਡੀ ਬਹੁਤ ਜ਼ਰੂਰੀ ਆ ਸ਼ੈਲਟਰਸ ਹੁੰਦੇ ਆ ਤੁਸੀਂ ਜਾ ਸਕਦੇ ਆ ਪੁਲਿਸ ਦੇ ਕੋਲ ਜ਼ਰੂਰ ਰਿਪੋਰਟ ਕਰਨੀ ਚਾਹੀਦੀ ਆ ਉਹ ਤੋਂ ਬਾਅਦ ਉਹਨਾਂ ਨੂੰ ਬੜੇ ਰੱਖਣ ਲਈ ਇੰਜੈਕਸ਼ਨ ਤੁਸੀਂ ਲੈ ਸਕਦੇ ਆ restraining order so ਉਹ ਚੀਜ਼ਾਂ ਜ਼ਰੂਰੀ ਹੋ ਗਈਆਂ ਦੂਸਰੇ ਪਾਸੇ ਜਿਹੜਾ ਬੰਦਾ ਕਰਦਾ ਆ ਉਹਨੂੰ ਫਿਰ ਆਪਦਾ ਵਕੀਲ ਰੱਖਣਾ ਪਊਗਾ ਉਹੀ ਹੋਊਗਾ ਹੈ ਤੇ ਆਪ you know there isn't going to be much on that side ਖਰਚਾ ਤਾਂ ਹੋਊਗਾ ਖਰਚਾ ਤਾਂ ਬਹੁਤ ਆ any litigation based thing ਤੇ ਇਹਦੇ ਵਿੱਚ ਜੇ ਆਪਾਂ ਦੂਜੀ ਸਾਈਡ ਇੱਕ ਜਿਵੇਂ ਇਹੀ ਕੋਇਨ ਦਾ ਇੱਕ ਜਿਹੜੀ ਦੂਜੀ ਸਾਈਡ ਆ ਕਿ ਕਈ ਵਾਰ ਡੋਮੈਸਟਿਕ ਵਾਇਲੈਂਸ ਦਾ ਚਾਰਜ ਪੈ ਜਾਂਦਾ ਪਰ ਉਹ ਚਾਰਜ ਰਿਐਲਿਟੀ 'ਚ ਅਨਫੇਅਰ ਹੁੰਦਾ ਕਿ ਬੰਦੇ ਨੇ ਕੀਤਾ ਨਹੀਂ ਹੁੰਦਾ ਤੇ ਜਿਵੇਂ ਬਲੈਕਮੇਲ ਕਰਨ ਲਈ ਉੱਤੇ ਚਾਰਜ ਪਾ ਦਿੱਤਾ ਸੋ ਉਹ ਉੱਥੇ ਬੰਦੇ ਦੇ ਕੋਲ ਕੀ ਰਾਈਟਸ ਨੇ ਜੇ ਬੰਦੇ ਜਾਂ ਐਜ਼ ਅ ਪਾਰਟਨਰ ਕੋਲ ਕੀ ਰਾਈਟਸ ਨੇ ਉਹ ਉਹਨਾਂ ਨੂੰ ਅਗੇਨ ਉਸ ਟਾਈਮ ਤੇ lawyer ਚਾਹੀਦਾ ਆ ਉਹਨੂੰ ਚਾਰਜਸ ਨੂੰ ਡ੍ਰੌਪ ਕਰਨ ਲਈ ਉਹ ਪ੍ਰੂਵ ਕਰਨਾ ਪਊਗਾ you need to have proof that ਇਹ ਮੇਰੇ ਖਿਲਾਫ ਇਹਨਾਂ ਨੇ ਝੂਠ ਬੋਲਿਆ ਸੀ charges need to come out and ਉਹ ਰੈਕੋਰਡ ਤੇ ਪੈ ਜਾਂਦਾ ਆ ਰੈਕੋਰਡ ਵੀ ਤੁਹਾਡਾ ਖਰਾਬ ਹੁੰਦਾ ਆ ਉਹ ਰੈਕੋਰਡ ਸਾਫ਼ ਕਰਨਾ ਪਊਗਾ ਉਹ ਫਿਰ ਵੀ ਕੋਰਟ ਆਰਡਰ ਚਾਹੀਦਾ ਤੁਹਾਨੂੰ ਓਕੇ ਸੋ ਜੇ ਪੁਲਿਸ ਤੱਕ ਤੁਹਾਨੂੰ ਚਾਰਜਸ ਮਿਲ ਜਾਂਦੇ ਆ ਤੁਸੀਂ ਕਨਵਿਕਟਡ ਆ then ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪਊਗਾ ਉਹ ਹੋਈ ਕਨਵਿਕਸ਼ਨ ਵਾਪਸ ਲੈਣ ਲਈ it's not easy ਬਹੁਤ ਜ਼ਰੂਰੀ ਹੈ ਜਦੋਂ ਵੀ ਕੁਝ ਕਰਨਾ ਹੋਗਾ ਤੁਹਾਡੇ ਨਾਲ ਕੋਈ ਹੋਵੇ ਕਦੀ ਇਕੱਲੇ ਨਾ ਕਨਫਰੰਟ ਕਰੋ ਕਿਸੇ ਨੂੰ ਕਈ ਕੁਛ ਹੋ ਸਕਦਾ ਆ ਜਾਣ ਨੂੰ ਵੀ ਰਿਸਕ ਆ ਸੀ ਨਾ ਤੁਹਾਨੂੰ ਨਹੀਂ ਪਤਾ ਜਿਹੜਾ ਬੰਦਾ ਤੁਹਾਡੇ ਮੋਹਰੇ ਉਹਨੇ ਕੀ ਕਰਨਾ ਸੋ ਯੂ ਨੋ ਜੇ ਆਪਾਂ ਕਿਤੇ ਕੁਛ ਜਾਣਾ ਹੈ ਕੋਈ ਤੁਹਾਡੇ ਨਾਲ ਹੋਏ ਤਾਂ ਬੈਟਰ ਆ ਸੋ ਮੈਂ ਇੱਕ ਸਟੋਰੀ ਸੁਣਾਵਾਂ ਆਪਣੇ ਆਟੋ ਦੀ ਸਟੋਰੀ ਹੈ ਇੱਕ ਕਿ ਵੀ ਰੀਸੈਂਟਲੀ ਪਿੱਛੇ ਜੇ ਕੀ ਹੋਣ ਲੱਗ ਗਿਆ ਸੀ ਕਿ ਕੰਟਰੈਕਟ ਮੈਰਿਜਸ ਹੋਣ ਲੱਗ ਗਏ ਸੀ ਕਿ ਵਿਆਹ ਕੀਤਾ ਆਇਲਸ ਕਰਾ ਕੇ ਬਾਹਰ ਆ ਗਈ ਕੁੜੀ ਤੇ ਹੁਣ ਉਹਨੇ ਆਪਣੇ ਹਸਬੈਂਡ ਨੂੰ ਵਾਪਸ ਇੱਥੇ ਬੁਲਾਉਣਾ ਤੇ ਇੱਥੇ ਜਿਹੜਾ ਟਾਈਮ ਪੀਰੀਅਡ ਉਹ ਕੁੜੀ ਇੱਥੇ ਰਹਿੰਦੀ ਆ ਉਹਦੇ ਵਿੱਚ ਉਹਦਾ ਮਾਈਂਡ ਸੈਟ ਚੇਂਜ ਹੋ ਗਿਆ ਕੋਈ ਹੋਰ ਨਵਾਂ ਪਾਰਟਨਰ ਉਹਨੂੰ ਮਿਲ ਗਿਆ ਤਾਂ ਹੁਣ ਉਹ ਜਿਹੜਾ ਉਹਨਾਂ ਜਾਂ ਉਹ ਕੰਟਰੈਕਟ ਹੈ ਜਾਂ ਉਹ ਵਿਆਹ ਹੈ ਜਾਂ ਰਿਲੇਸ਼ਨਸ਼ਿਪ ਉਹਨੂੰ ਨਿਭਾਉਣਾ ਨਹੀਂ ਚਾਹੁੰਦੀਆਂ ਤੇ ਇੱਕ ਕੋਈ ਸਟੋਰੀ ਸਾਡੇ ਕੋਲ ਜਿਹੜੀ ਆਈ ਸੀਗੀ ਕੁੜੀ ਨੇ ਮੁੰਡੇ ਨੂੰ ਆਪਣੇ ਘਰੇ ਬੁਲਾਇਆ ਆਪਦੇ ਹਸਬੈਂਡ ਨੂੰ ਉਹਨਾਂ ਰਹਿੰਦੀ ਨਹੀਂ ਸੀ ਉਹਨੂੰ ਆਪਦੇ ਘਰੇ ਬੁਲਾਇਆ ਕਹਿੰਦੀ ਮੈਂ ਤੇਰੇ ਨਾਲ ਗੱਲ ਕਰਨੀ ਹੈ ਮੇਰੇ ਘਰੇ ਆ ਜਾ ਤੇ ਮੁੰਡਾ ਉਹਦੇ ਘਰੇ ਗਿਆ ਤੇ ਆਪਣੇ ਮੂੰਹ ਤੇ ਕੁੜੀ ਨੇ ਚਾਂਟੇ ਮਾਰ ਲਏ ਤੇ ਮੁੜ ਕੇ ਪੁਲਿਸ ਕਾਲ ਕਰਤੀ ਤੇ ਕੁੜੀ ਦੀ ਫਰੈਂਡ ਵੀ ਸੀ ਉੱਥੇ
ਤੇ ਉਹ ਕੁੜੀ ਦੀ ਫਰੈਂਡ ਜਿਹੜੀ ਉਹ ਵਿਟਨੈਸ ਬਣ ਗਈ ਕਿ ਹਾਂ ਇਹਨੇ ਮਾਰਿਆ, ਜਦ ਕਿ ਇਦਾਂ ਦਾ ਕੁਝ ਵੀ ਨਹੀਂ ਹੋਇਆ ਹੈਗਾ। ਤੇ ਫਿਰ ਉਹ ਪੁਲਿਸ ਕਾਲ ਹੋਈ, ਪੁਲਿਸ ਕਾਲ ਮੁੰਡੇ ਨੂੰ ਫੜ ਕੇ ਲੈ ਗਈ ਤੇ ਫਿਰ ਮੁੰਡੇ ਨੇ ਆਈ ਥਿੰਕ 1-2 ਦਿਨ ਜੇਲ੍ਹ 'ਚ ਲਾਏ ਤੇ ਫਿਰ ਉੱਥੋਂ ਲੋਇਆ ਕਰਕੇ ਬਾਹਰ ਆਇਆ। ਸੋ ਉਹੀ ਵਿਟਨੈਸ ਵਾਲੀ ਗੱਲ ਹੈ ਕਿ ਕਦੇ ਵੀ ਤੁਸੀਂ ਜਾਣਾ ਕਿਤੇ ਵੀ ਆਪਣਾ ਵਿਟਨੈਸ ਨਾਲ ਰੱਖੋ। ਰਿਕਾਰਡਿੰਗਸ ਆਈ ਥਿੰਕ ਅੱਜ ਕੱਲ੍ਹ ਸਾਰੇ ਫੋਨਾਂ 'ਚ ਰਿਕਾਰਡਿੰਗਸ ਹੋ ਜਾਂਦੀਆਂ ਨੇ, ਸੋ ਵੌਇਸ ਰਿਕਾਰਡਿੰਗ ਹੈ। ਇੱਕ ਇਹ ਵੀ ਗੱਲ ਆ ਜੇ ਰਿਕਾਰਡਿੰਗ ਕਰਨੀ ਆ ਕਹਿਣਾ ਪੈਂਦਾ ਆ I'm gonna record this mess, I'm gonna record our conversation, I'm gonna video our conversation because ਮੈਨੂੰ ਨਹੀਂ ਪਤਾ ਤੂੰ ਕੀ ਕਰੋਗੇ, ਤੂੰ ਕੀ ਕਰਨਾ ਆ। So like ਜੇ ਉਹੀ ਗੱਲ but you for it to be viable evidence it has to have consent. So you need to know and they have to agree. I think a witness ਜੇ ਕਿਤੇ ਵੀ ਤੁਸੀਂ ਜਾਣਾ ਇੱਕ ਵਿਟਨੈਸ ਆਪਣਾ ਨਾਲ ਲੈ ਕੇ ਜਾਓ, ਨਾਲ ਹੀ ਲੈ ਜਾਓ। ਪਰ ਉਸ ਪੁਆਇੰਟ ਤੇ ਵੀ ਉਹੀ he said she said game ਹੋ ਜਾਂਦੀ ਆ because ਉਹਦੇ ਵਿਟਨੈਸ ਨੇ ਕਹਿਣਾ ਹਾਂ ਮੇਰਾ ਬੰਦਾ ਸਹੀ ਆ, ਤੁਹਾਡੀ ਵਿਟਨੈਸ ਨੇ ਕਹਿਣਾ ਮੇਰਾ ਬੰਦਾ ਸਹੀ ਆ, ਉਹੀ ਗੱਲ ਫੇਰ ਹੋ ਜਾਣੀ ਆ ਰਾਈਟ। ਕਦੀ ਸਿੱਧੇ ਰਸਤੇ ਕੋਈ ਕੁਛ ਕਰਦਾ ਨਹੀਂ ਤੇ at that point again ਕੋਰਟ ਦੇ ਵਿੱਚ ਜਾਓਗੇ, ਲੜੋਗੇ, expenses ਦੋਗੇ and is it really worth it? ਸੋ ਇੱਕ ਕੋਈ ਇੰਡੀਆ ਦੀ ਜਿਹੜੀ ਜਿਵੇਂ ਮੈਰਿਜ ਹੋਈ ਆ ਉਹਦਾ ਕੈਨੇਡਾ ਦੇ ਵਿੱਚ ਕੀ ਪ੍ਰੂਫ ਹੈਗਾ ਕਿ ਉਹ ਮੈਰਿਜ ਜਿਵੇਂ ਉਹਨੂੰ ਵੈਲੀਡੇਟ ਕਰਦਾ until unless you register ਕਰਾਉਂਦੇ ਨੇ। ਉਸ ਤੋਂ ਇਲਾਵਾ ਕੀ ਜਿਵੇਂ marriage is still, even religious ceremony is still considered marriage, so ਜੇ ਤੁਹਾਡੀ religious service ਵੀ ਹੋਈ ਆ same ਚੀਜ਼ same principles will apply. So ਏਦਾਂ ਨਹੀਂ ਆਪ ਤੁਸੀਂ ਲਾਵਾਂ ਲੈ ਲਈਆਂ but registry ਨਹੀਂ ਕੀਤੀ but ਲਾਵਾਂ ਤੇ ਤੁਹਾਡੇ okay video ਹੋ ਗਈ, ਫੋਟੋਆਂ ਹੋਈਆਂ ਆ, ਲੋਕੀ ਹੈਗੇ ਸੀਗੇ, ਕਈ witnesses ਆ right, ਉਹੀ ਗੱਲ ਆ same ਚੀਜ਼ ਹੁੰਦੀ ਆ। ਏਦਾਂ ਨਹੀਂ ਇਹਦੇ ਐਕਟ ਦੇ ਵਿੱਚ ਲਿਖਿਆ ਆ that even religious ceremonies are considered a marriage. ਠੀਕ ਹੈ। ਸੋ ਰੀਅਲ estate ਤੇ separation how does that work? ਕਾਫੀ ਗੱਲਾਂ ਸੁਣੀਆਂ ਹੋਈਆਂ ਕਿ ਬਈ ਜੇ ਬੰਦੇ ਦਾ ਘਰ ਹੈਗਾ ਉਹਨੇ ਵਿਆਹ ਕਰਾ ਲਿਆ ਤਾਂ ਉਹਦਾ 50% ਘਰ ਗਿਆ, ਚਾਹੇ ਉਹ 1 ਦਿਨ ਦਾ ਵਿਆਹ ਹੈ, ਚਾਹੇ 2 ਦਿਨ ਦਾ ਵਿਆਹ ਹੈ, ਚਾਹੇ ਸਾਲ ਦਾ, ਚਾਹੇ 10 ਸਾਲ ਦਾ। ਸੋ ਉਹਦੇ ਵਿੱਚ ਕੀ ਬਲਰ ਲਾਈਨਸ ਹੈ ਜਾਂ ਕੀ ਸਹੀ ਮਾਇਨੇ 'ਚ ਕੀ ਹੈਗਾ ਉੱਥੇ? ਡਿਪੈਂਡ ਕਰਦਾ ਆ। ਸੋ ਜੇ obviously 5 ਸਾਲ ਤੋਂ ਉੱਤੇ ਜੋ ਵੀ ਹੋਗਾ ਉਹਦੇ ਵਿੱਚ more ਹੱਕ ਪੈਂਦੇ ਆ। ਸੋ ਜਿਹੜਾ ਬੰਦਾ ਲੀਵ ਕਰੂਗਾ ਉਹਨਾਂ ਨੂੰ ਜ਼ਿਆਦਾ ਹੱਕ ਪੈਂਦਾ ਆ ਉਸ ਚੀਜ਼ ਦਾ। ਅਗੇਨ ਟਾਈਟਲ ਤੁਸੀਂ ਕਿੱਦਾਂ ਫੜੀ ਆ, ਦੋਨਾਂ ਨੇ ਇਕੱਠਿਆਂ ਨੇ ਲਿਆ ਸੀਗਾ ਜਾਂ ਤੁਸੀਂ ਹੋਰ ਕਿਸੇ ਦਾ ਘਰ ਆ ਤੇ ਤੁਸੀਂ ਉੱਥੇ ਰਹਿੰਦੇ ਆ। ਫਿਰ ਵੀ ਜਿਹੜਾ ਬੰਦੇ ਨਾਲ ਤੁਹਾਡਾ ਵਿਆਹ ਹੋਇਆ ਜਿੰਨਾ ਉਨਾ ਹਿੱਸਾ ਆ ਉਹਦੇ ਵਿੱਚ ਤੁਹਾਨੂੰ ਥੋੜਾ ਮੋਟਾ ਮਿਲ ਸਕਦਾ but ਏਦਾਂ ਨਹੀਂ ਹੁੰਦਾ ਹਾਫ ਤੁਹਾਨੂੰ ਮਿਲੋ, ਇਹ ਨਹੀਂ। ਸ਼ੋਰਟ ਟਰਮ ਮੈਰਿਜਸ ਜਿਹੜੇ ਹੁੰਦੇ ਆ ਉਹ ਸ਼ੋਰਟ ਟਰਮ ਸਾਦੇ ਆ। ਫਿਰ ਥੋੜਾ ਜਿਹਾ ਜਿਹੜੇ ਬੰਦਾ ਜਾਂ ਬੁੜੀ ਕਲੇਮ ਕਰਦਾ ਆ ਮੈਨੂੰ ਚਾਹੀਦਾ, ਉਹਨੂੰ ਕਈ ਕੁਛ ਪ੍ਰੂਫ ਕਰਨਾ ਪਊਗਾ, ਮੈਂ ਆ ਦਿੱਤਾ ਸੀ, ਮੈਂ ਆ ਕੀਤਾ ਸੀਗਾ ਤੇ ਆਪਾਂ ਇਹ ਲਿਆ ਸੀ ਤਾਂ ਆ ਕੀਤਾ। ਸੋ ਆਪਣਾ ਕੇਸ ਬਣਾਉਣਾ ਪਊਗਾ ਕਿ ਇਹਨੂੰ ਮੈਨੂੰ ਹੱਕ ਹੈ, ਮੇਰਾ ਹੱਕ ਹੈਗਾ, ਮੈਨੂੰ ਚਾਹੀਦਾ ਹੈ ਵਿੱਚੋਂ। it's not straightforward. So as ਕਾਰਨ like ਜੇ ਇਹ ਸਿਚੁਏਸ਼ਨ ਹੋਏ ਤੁਸੀਂ ਜਾ ਕੇ ਆਪਣੇ ਫੈਮਿਲੀ ਲੋਏ ਦੇ ਨਾਲ ਗੱਲ ਕਰੋ, ਉਹ ਫਿਰ ਤੁਹਾਨੂੰ ਐਕਸਪਲੇਨ ਕਰੂਗਾ। ਸ਼ੋਰਟ ਜਿੱਦਾਂ ਮੈਂ ਕਿਹਾ ਸ਼ੋਰਟ ਟਰਮ ਮੈਰਿਜਸ ਲੈਣੀ but ਜਿੰਨਾ 5 years and above ਉਹਨਾਂ ਨੂੰ ਕੋਰਟ ਫੇਵਰ ਕਰੂਗੀ ਥੋੜਾ ਮੋਟਾ like ਆਪਾਂ ਨੂੰ ਇਹਨਾਂ ਨੂੰ ਇਹ ਹੱਕ ਹੈਗਾ ਆ। ਤਾਂ other problem ਇਹ ਆ ਕਈ ਲੋਕੀ ਵਿਆਹ ਨਹੀਂ ਕਰਾਉਂਦੇ ਰਹਿੰਦੇ ਆ ਇੱਕ ਦੂਸਰੇ ਨਾਲ, ਸੋ ਕਾਮਨ ਲਾਅ ਪਾਰਟਨਰਸ਼ਿਪ ਹੋ ਜਾਂਦੀ ਆ। ਅਗੇਨ ਡਿਫਰੈਂਟ ਰੂਲਸ। ਸੋ ਤੁਸੀਂ ਜੇ ਤੁਹਾਡੇ ਨਾਲ ਏਦਾਂ ਆ ਤਾਂ ਕਾਮਨ ਲਾਅ ਬਣ ਲੈ, ਤੁਸੀਂ ਇੱਕ ਦੂਸਰੇ ਨਾਲ 3 ਸਾਲ ਰਹਿੰਦੇ ਹੋਏ ਆ ਇਕੱਠੇ ਜਾਂ ਤੁਹਾਡੇ ਨਾਲ ਲਿਆਣਾ ਆ 1 ਸਾਲ ਦੇ ਵਿੱਚ, ਸੋ ਤੁਸੀਂ ਇਸ ਪਾਰਟ ਟਾਈਮ ਤੇ ਕਾਮਨ ਲਾਅ ਹੋ ਗਏ ਆ। ਅਗੇਨ lawyer ਦੇ ਨਾਲ ਗੱਲ ਕਰਕੇ ਪਤਾ ਕਰੋ ਤੁਹਾਡਾ ਹੱਕ ਕੀ ਬਣਦਾ but it's not the same rights as married people. So for us immigrants ਹੈ ਨਾ ਕਿ ਦੁਨੀਆ ਹੁਣ ਉਹ ਉਨੀ ਸਿੱਧੀ ਨਹੀਂ ਰਹੀ ਜਿੰਨੀ ਅਸੀਂ ਸੋਚਦੇ ਸੀਗੇ, ਠੀਕ ਹੈ। So what's the best
ਪ੍ਰੈਕਟਿਸ ਟੂ ਪ੍ਰੋਟੈਕਟ ਸਮਨ। ਹੁਣ ਜਿਵੇਂ ਇੱਥੇ ਕਹਿਣ ਜਿੰਨੇ ਵੀ ਆਏ ਹੋਏ ਨੇ ਬੱਚੇ ਆਏ ਨੇ, ਅੱਜ ਪੜ੍ਹ ਲਿਖ ਕੇ ਕੱਲ੍ਹ ਉਹਨਾਂ ਨੇ ਆਪਦੇ ਕਰ ਲੈਣਾ, ਫਿਰ ਉਹਨਾਂ ਨੇ ਵਿਆਹ ਕਰਾਉਣਾ। ਸੋ ਹੁਣ ਜਦੋਂ ਇੰਡੀਆ ਤੋਂ ਪਾਰਟਨਰ ਆਉਂਦੇ ਨੇ, ਯੂ ਡੋਨਟ ਨੋ ਕਿ ਉਹ ਕੀ ਕਿੰਨੀ ਦੇਰ ਤੱਕ ਕੀ ਹੋਣਾ ਕੀ ਨਹੀਂ ਹੈ ਨਾ। ਅਤੇ ਆਪਣੇ ਐਸੈਟਸ ਨੂੰ ਪ੍ਰੋਟੈਕਟ ਕਰਨ ਲਈ ਆਈ ਨੋ ਪ੍ਰੀਨਪਸ ਇਜ਼ ਦ ਵੇ ਟੂ ਡੂ ਇਟ, ਬਟ ਉਹ ਪ੍ਰੀਨਪ ਨੂੰ ਲੈ ਕੇ ਆਪਣੀ ਕਮਿਊਨਿਟੀ ਦੇ ਵਿੱਚ ਇੰਨਾ ਵੱਡਾ ਆਈ ਥਿੰਕ stigma but ਨਹੀਂ ਸੋ ਇੱਕ ਬੁੜੀ ਮੈਨੂੰ ਮਿਲੀ ਸੀਗੀ ਤੇ ਆਪਣੀ ਨਹੀਂ ਮਗਰ ਉਹ ਹੀ ਜਿੱਦਾਂ ਹੋਰ ਕਿਸੇ ਥਾਂ ਆਈ ਆ। ਸੋ ਸ਼ੀ ਇਜ਼ ਲਾਈਕ not European but towards India and that end and ਉਹ ਕਹਿੰਦੇ ਉਹਨੇ ਕਾਫੀ ਕੁਛ ਆਪ ਬਣਾ ਲਿਆ, ਲਾਈਕ ਜੋਬ ਵੀ ਚੰਗੀ ਆ, ਘਰ ਵੀ ਲਿਆ ਆ, ਗੱਡੀ ਚੰਗੀ ਆ, ਮਿਹਨਤ ਕਰਕੇ ਸਾਰਾ ਕੁਛ ਉਹਨੇ ਬਣਾਇਆ। ਕਹਿੰਦੀ ਮੈਨੂੰ ਬੰਦਾ ਨਹੀਂ ਲੱਭਦਾ, ਕਹਿੰਦੀ ਮੇਰੀ ਮਾਂ ਮੈਂ ਸਿਰ ਖਾਈ ਜਾਂਦੀ, ਮੇਰੇ ਵਿਆਹ ਕਾਲਾ ਉਮਰ ਹੋਈ ਜਾਂਦੀ ਆ, ਕਹਿੰਦੀ ਮੈਨੂੰ ਕੋਈ ਮਿਲਦਾ ਹੀ ਨਹੀਂ ਬਿਕਾਜ਼ ਜਿਹੜੇ ਵੀ ਬੰਦੇ ਮਿਲਦੇ ਆ ਜਦੋਂ ਵੀ ਮੈਂ ਉਹਨਾਂ ਨੂੰ ਕਹਿਦਾ ਪ੍ਰੀਨਪ ਚਾਹੀਦਾ ਮੈਨੂੰ, ਉਹਨਾਂ ਨੇ ਭੱਜ ਜਾਣਾ। ਫਿਰ ਮੈਂ ਇਹੀ ਸਲਾਹ ਦਿੱਤੀ ਸੀ, ਮੈਂ ਕਿਹਾ ਭੱਜ ਲੈਂਦਾ ਕਿ ਜਿਹੜੇ ਬੰਦੇ ਨੇ ਤੇਰੇ ਨਾਲ ਵਿਆਹ ਕਰਨਾ ਆ, ਜਿਹੜਾ ਸੱਚੀ ਤੈਨੂੰ ਦਿਲੋਂ ਚਾਹੁੰਦਾ ਉਹਨੇ ਸਾਈਨ ਕਰ ਦੇਣਾ, ਕੋਈ ਪ੍ਰੋਬਲਮ ਨਹੀਂ। ਜਿਹੜਾ ਬੰਦਾ ਪਹਿਲਾਂ ਹੀ ਡਰ ਗਿਆ ਉਹਦੇ ਮਨ ਦੇ ਵਿੱਚ ਕੁਛ ਸਹੀ ਨਹੀਂ। ਸੋ ਮੈਂ ਉਹਨੂੰ ਕਿਹਾ ਤੂੰ ਚੱਲ, ਮੈਂ ਕਿਹਾ ਡਜ਼ਨਟ ਮੈਟਰ ਜੇ ਆਪਣੀ ਕਮਿਊਨਿਟੀ ਵਿੱਚ ਕਹਿੰਦੇ ਆ, ਮਗਰ ਹੁਣ ਜਿਹੜੇ ਅਗਲੀ generation they actually understand this, they understand the importance, so it will be different. And even people in India ਹੁਣ back home as well, ਮੈਨੂੰ I've seen a change, ਲੋਕੀ ਉੱਥੇ ਵੀ ਹੁਣ ਥੋੜ੍ਹਾ ਜਿਹਾ ਕੋਸ਼ਿਸ਼ ਆ, ਕਈ ਚੰਗੇ ਘਰ ਦੀ ਕੁੜੀਆਂ ਆ, ਚੰਗੇ ਘਰ ਦੇ ਮੁੰਡੇ ਆ, ਉਹ ਵੀ ਹੁਣ ਥੋੜ੍ਹੇ ਜਿਹੇ ਪ੍ਰੀਕਾਸ਼ਨਸ ਲੈਂਦੇ ਆ। so time's changing, ਅਨਫੋਰਚੁਨੇਟਲੀ ਕਈ ਬੰਦਿਆਂ ਦੀ ਸੋਚ ਪਿੱਛੇ ਹੀ ਰਹੂਗੀ, ਮਗਰ ਜੇ ਮੈਂ ਕਹਾਂ ਕਿਸੇ ਨੂੰ, ਮੈਂ ਕਿਹਾ ਅਗਲੇ ਜੇ ਤੁਸੀਂ ਕਰਨਾ ਆ ਬਹੁਤ ਜ਼ਰੂਰੀ ਆ, ਤੁਸੀਂ ਮੈਰਿਜ ਕੰਟਰੈਕਟ ਬਣਾ ਲਓ, ਐਂਡ ਜਿਹੜਾ ਬੰਦਾ ਨਾ ਕਰੂਗਾ ਦੈਨ ਤੁਸੀਂ ਵੀ ਨਾ ਕਰੋ। it gets hard to approach, ਜਿਵੇਂ ਅਸੀਂ ਵੀ ਹੁਣ ਜਿਹੜੀ ਸਾਡੀ ਟੀਮ ਆ ਇਹਨਾਂ ਨਾਲ ਕਦੇ ਜਿਵੇਂ ਗੱਲ ਹੁੰਦੀ ਹੈ ਕਿ ਯਾਰ ਆਹ ਇਸ਼ੂ ਹੋ ਸਕਦਾ ਨਾ, ਅਤੇ ਇਹਨੂੰ ਕਿਵੇਂ ਪ੍ਰੋਟੈਕਟ ਕਿਵੇਂ ਕੀਤਾ ਜਾਵੇ। ਅਤੇ ਉਹੀ ਪ੍ਰੀਨਪ 'ਤੇ ਜਦੋਂ ਗੱਲ ਆ ਜਾਂਦੀ ਤਾਂ ਹਰ ਕੋਈ ਸੋਚਦਾ ਯਾਰ ਪ੍ਰੀਨਪ ਹੁਣ ਪਹਿਲੀ ਜਿਵੇਂ ਉਹ ਰਿਲੇਸ਼ਨਸ਼ਿਪ ਮੈਂ ਕਿਵੇਂ ਸਟਾਰਟ ਕਰਾਂ ਪ੍ਰੀਨਪ ਤੋਂ ਬਾਅਦ, ਹੈ ਨਾ, ਇਹਨੂੰ ਕਿਵੇਂ ਕਲੀਅਰ ਕਰੀਏ ਆਪਦੇ ਮਾਈਂਡ 'ਚੋਂ। There's no way around it. Like I said, ਜਿਹੜਾ ਬੰਦੇ ਦਾ ਮਨ ਸਾਫ਼ ਜਾਂ whatever, I mean ਉਹੀ ਹੋਗਾ। It's only there if you separate. ਜੇ ਤੁਸੀਂ happily married ਆ, ਮਰ ਗਏ ਆ, ਉਹ ਤਾਂ ਪਤਾ ਹੀ ਤੁਹਾਨੂੰ ਸਾਰਾ ਕੁਝ ਮਿਲਣਾ ਹੀ ਮਿਲਣਾ ਹੈ, ਰਾਈਟ? ਐਂਡ ਇੰਨੇ ਸਾਲ ਤੁਸੀਂ ਇਕੱਠੇ ਰਹੇ ਆ, ਯੂ ਨੋ ਯੂਰ ਐਂਟਾਈਟਲਡ ਟੂ ਇਟ। ਬਟ ਜਿਹੜੇ ਬੰਦਾ 1-2 ਸਾਲ ਵਿਆਹ ਕਰਕੇ ਉਹਨੇ ਦੇ ਮਨ ਦੇ ਵਿੱਚ ਪਹਿਲਾਂ ਸੀ ਮੈਂ ਨਹੀਂ ਗੈਟ ਮੈਰਿਡ ਬਿਕਾਜ਼ ਮੈਨੂੰ PR ਚਾਹੀਦਾ ਆ, ਜਾਂ ਇਹ ਬੰਦੇ ਕੋਲ ਪੈਸੇ ਹੈਗੇ ਆ, ਜਾਂ ਯੂ ਨੋ ਇਹ ਜੀ ਕੋਈ ਬੈਨੀਫਿਟ ਆ ਰਿਹਾ। ਸੋ ਜੇ ਆਪਾਂ ਉਹ ਹਟਾ ਸਕਦੇ ਆ, ਬਿਕਾਜ਼ I know it's hard and it's awkward, it's very awkward subject to approach, but ਇੱਕ ਵਾਰੀ ਗੱਲ ਕੱਢ ਲਈ then see where it goes, ਹੈ ਕਿਉਂਕਿ ਪਹਿਲਾਂ ਕੁਐਸਚਨ ਕਰਨ ਵਾਲੇ ਲੋਕ ਬਹੁਤ ਹੋਣਗੇ, ਪਰ ਜਦੋਂ ਜਿਹਦੇ ਨਾਲ ਐਕਚੁਅਲੀ ਉਹ ਚੀਜ਼ ਹੋਊਗੀ, ਇਹ ਪ੍ਰੀਨਪ ਨਹੀਂ ਹੋਇਆ ਤੇ ਹੁਣ ਸੈਪਰੇਸ਼ਨ 'ਚ ਬੰਦਾ ਜਾ ਰਿਹਾ, ਆਈ ਥਿੰਕ ਉਦੋਂ ਕੋਈ ਵੀ ਨਾਲ ਖੜਨ ਵਾਲਾ ਨਹੀਂ ਹੈਗਾ, ਰਾਈਟ? ਸਭ ਤੋਂ ਵੱਡਾ ਲਾਸ ਤੁਹਾਡਾ ਹੀ ਹੈ, ਤੁਹਾਡੀ ਐਸੈਟਸ ਡਿਵਾਈਡ ਹੋਣੇ, ਜਿੰਨੇ ਵੀ ਜੋ ਵੀ ਬਣਦਾ ਹੈ ਨਾ। ਸੋ ਆਪਣੀ ਐਸੈਟਸ ਨੂੰ, ਆਪਣੀ ਮਿਹਨਤ ਦੀ ਕਮਾਈ ਨੂੰ ਬਚਾਉਣਾ, ਆਈ ਥਿੰਕ ਸਾਰਿਆਂ ਦਾ ਹੱਕ ਬਣਦਾ ਆਪਦੀ ਮਿਹਨਤ ਦੀ ਕਮਾਈ ਨੂੰ ਬਚਾਉਣ ਨੂੰ। ਤੇ ਕੋਈ ਵੀ ਬੰਦਾ ਇਹ ਸੋਚ ਕੇ ਨਹੀਂ ਵਿਆਹ ਕਰਾਉਂਦਾ ਕਿ ਹਾਂ ਅਸੀਂ ਨੋਟ ਕੋਈ, ਕਈ ਮੈਜੋਰਿਟੀ ਆਪਣੇ ਨਹੀਂ ਕਰਾਉਂਦੇ, ਕਈ ਕਰਾਉਂਦੇ ਵੀ ਨੇ, ਦੇयर ਇਜ਼ ਨੋ ਡਾਊਟ ਇਨ ਦੈਟ। ਤੇ ਬਟ ਉਹੀ ਹੈ ਕਿ ਆਪਣੇ ਐਸੈਟਸ ਬਚਾਉਣ ਲਈ ਆਪਣੇ ਆਪ ਨੂੰ ਪ੍ਰੋਐਕਟਿਵ ਕਰਨ ਲਈ ਇਹ ਪ੍ਰੀਨਪ ਜੇ ਹੁੰਦਾ ਤਾਂ ਕਰਾਓ, majority ਕਰਾਓ। I feel like it's a good way to go forward. I mean, ਤੁਸੀਂ honestly ਗੱਲ ਕਰਦੇ ਆ, ਪਹਿਲਾਂ ਇਹ ਤਾਂ ਨਹੀਂ ਤੁਸੀਂ ਕੁਛ ਝੂਠ ਬੋਲਦੇ ਆ ਜਾਂ ਯੂ ਨੋ ਕੁਛ ਲੁਕਾਉਂਦੇ ਆ, ਆਪਣੇ ਮਨ ਦੀ ਗੱਲ ਦੱਸੋ। ਜਿਹੜਾ ਬੰਦਾ ਮੋੜੇ ਬੈਠਾ explain why, ਮੈਂ ਸੇ because you know ਕਈ ਕੁਛ ਦੇਖਿਆ ਆ, ਕਈ ਕੁਛ ਸੁਣਿਆ ਆ, ਮੈਂ ਨਹੀਂ ਚਾਹੁੰਦਾ you know in the day ਇਹ ਤਾਂ ਨਹੀਂ ਮੈਂ ਕਹਿੰਦਾ ਤੁਹਾਨੂੰ ਕੁਛ ਨਹੀਂ ਦੇਣਾ, ਕੁਛ ਨਹੀਂ ਕਰਨਾ, whatever, but ਜੇ ਆਪਣੀ ਗੱਲ ਨਹੀਂ ਬਣੀ, ਜੋ ਤੇਰਾ ਤੇਰਾ, ਜੋ ਮੇਰਾ ਮੇਰਾ, ਗੱਲ ਖਤਮ। Yep. So, most underrated legal tip for real estate owners.
Just time ਦੇ ਨਾਲ ਸਾਰਾ ਕੁਝ ਕਰ ਲਓ like seriously there's nothing else apart from timing ਇੱਕ short closings ਨਾ ਕਰੋ short and in conditions ਆਪਣੇ ਜਿਹੜੇ APS ਦੇ ਵਿੱਚ conditions ਹੁੰਦੇ ਆ ਉਹ ਜ਼ਰੂਰੀ ਆ ਹੁਣ ਮੈਨੂੰ ਪਤਾ ਕੋਵਿਡ ਦੇ ਥਾਂ ਜਦੋਂ ਟਾਈਮ ਸੀਗਾ ਲੋਕੀ ਨੇ unconditional ਦੇ ਜਾਣਾ ਕਿ ਉਹਨਾਂ ਨੇ ਘਰ ਖਰੀਦਣਾ bidding wars ਸ਼ੁਰੂ ਹੋ ਗਏ ਸੀਗੇ ਲੋਕੀ crazy prices pay ਕਰਦੇ ਸੀਗੇ ਤੇ conditions unconditional ਫਿਰ ਬਾਅਦ ਚ ਪਤਾ ਲੱਗਣਾ mortgage ਨਹੀਂ ਮਿਲਣੀ ਘਰ ਦੇ ਵਿੱਚ plumbing ਦੀ problem ਜਾਂ foundation problem ਜਾਂ ਫਿਰ ਤੁਹਾਡੇ ਕੋਈ recourse ਨਹੀਂ ਹੈਗਾ so conditions ਬਹੁਤ ਜ਼ਰੂਰੀ ਆ ਲੋਕੀ ਇਹ step ਕਦੀ miss ਕਰ ਲੈਂਦੇ ਆ ਉਹ ਚਾਹੀਦਾ so ਅੱਖਾਂ ਬੰਦ ਕਰਕੇ closing ਨਾ no always keep conditional closing ਕਹਿੰਦੇ say ਉੱਥੇ Latin ਦੇ ਵਿੱਚ ਇੱਕ phrase ਆ ਜਦੋਂ ਆਪਾਂ law school ਚ ਸੀਗੇ and translation is buyer beware so that's what it is and it's always been it's the buyer's duty to do his due diligence searches everything that needs to be done it buyer ਦੀ responsibility ਆ so ਤੁਸੀਂ ਅੱਖਾਂ ਮੀਟ ਕੇ ਨਹੀਂ ਤੁਸੀਂ ਕੁਛ ਕਰ ਸਕਦੇ ਥੋੜਾ ਜਿਹਾ ਧਿਆਨ ਦੇਣਾ ਪੈਂਦਾ ਆ ਤੇ ਜਦੋਂ lawyer ਤੇ because ਜਦੋਂ ਤੁਹਾਡੀ agreement like final ਆ firm ਆ ਉਹ ਤੋਂ ਬਾਅਦ ਆਪਾਂ ਕੁਝ ਕਰ ਨਹੀਂ ਸਕਦੇ so ਜੇ ਤੁਸੀਂ ਕੰਡੀਸ਼ਨਸ ਪਹਿਲਾਂ ਹੀ ਨਹੀਂ ਪਾਈਆਂ ਬਾਅਦ ਨਹੀਂ ਆਪਾਂ ਮੰਗ ਸਕਦੇ ਠੀਕ ਹੈ ਕੋਈ law related show ਜਿਹੜਾ ਤੁਸੀਂ ਦੇਖਦੇ ਹੋ ਜਾਂ inspire ਕਰਦਾ ਹੋਵੇ lots Suits was the last one okay I like that one there is one called Boston Legal it's a slightly older one and we also is it The Good Fight Coffee, yeah. So, I think Lincoln Lawyer is really good too. Your favorite motivational quote? So actually, Bella in sochya nahi, but hun is funny ya to see puchya on Simmerpreet ne project ਕੀਤੀ ਸੀਗੀ ਸਕੂਲ ਲੈ ਤੇ ਉਹਨੇ quote ਪਾਇਆ ਤੇ ਉਹ quote ਜਦੋਂ ਮੈਂ ਦੇਖਿਆ ਪੜਿਆ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਉਹ ਇਹ ਸੀਗਾ if you want to go fast go alone but you want to go far, go together. Yeah, so I really like that. It shows that obviously individually there's only so far you can go, but as a team and with support, you go even further. And I think you're the perfect example of that. Family kathiya, you had 2 kids and family support ਦੇ ਨਾਲ ਤੁਸੀਂ ਸਾਰਾ ਕੁਝ ਖਿੱਚ ਕੇ ਪਿੱਛੇ you became a lawyer. ਤੇ ਉਹੀ ਜੇ ਇਕੱਲੇ ਹੁੰਦੇ and things would have been different like you said before. One movie everyone should watch. Movie. Good question. Let me think. Law one, like a legal one. Any movie. Any movie. Shawshank Redemption is good. Oh, nice. I think that's a good one, and I think that like even that's a little bit like law based, but it's a nice movie. Best piece of advice you ever got? Not everyone's your friend. Okay. If you could live in one country for 1 year, where would I go? Somewhere hot. Not India. Sorry. No. I don't know. Maybe the States. I think I'd probably try there. Maybe California might be nice. Okay. That's good. So coming to the end of this podcast, ਮੈਂ ਤੁਹਾਨੂੰ ਮੁਬਾਰਕਾਂ ਵਧਾਈਆਂ ਵੀ ਦੇਣਾ ਚਾਹੁੰਦਾ ਕਿ ਤੁਹਾਡਾ ਨਵਾਂ ਆਫਿਸ ਖੁੱਲ ਰਿਹਾ ਕਨਾਡਾ ਦੇ ਵਿੱਚ ਤੇ ਤੁਸੀਂ ਉਹ ਇੱਕ ਤਾਂ ਪੋਡਕਾਸਟ ਦੇ ਰਿਮਾਰਕਸ ਤੇ ਦੂਜਾ ਆਪਣੇ ਆਫਿਸ ਬਾਰੇ ਦੱਸ ਸਕਦੇ ਹੋ ਲੋਕਾਂ ਨੂੰ Okay, ਹਾਂਜੀ so obviously ਆਪਾਂ main office ਆਪਣਾ Clyde and Baseline ਤੇ ਆ on Clyde Avenue ਉੱਥੇ they've been there since 1978 I believe so a long time my boss is ਜਦੋਂ ਤੁਸੀਂ ਹੁਣ ਜਾਣਦੇ Mr. Francis ਨੂੰ Mrs. Francis family firm ਸੀਗੀ ਉਹੀ values ਜਿਹੜੇ ਆਪਣੇ small firms ਹੁੰਦੇ ਆ ਆਪਣੇ family values ਹੁੰਦੇ ਆ ਉਹੀ same work ethic everything was great so ਹੁਣ ਆਪਾਂ ਥੋੜੀ expand ਕਰਨ ਲੱਗੇ ਆ as a second location ਖੋਲਣਾ ਜਿੱਦਾਂ ਤੁਸੀਂ ਕਿਹਾ ਕਨਾਡਾ ਦੇ ਵਿੱਚ it's off Terence Matthew Crescent so that will be our second location now after 40 years in this one building nice. so it's a new step
it's another step. We're progressing, and that's what we want to do. Like, we want to take our service and make us more accessible. So ਲੋਕੀ ਜਿਹੜੇ ਪਾਸੇ ਵੀ ਹੋਗੇ ਥੋੜਾ ਜਿਹਾ ਮੋਟਾ it will be easier for them to come. ਮੈਨੂੰ ਪਤਾ ਕਦੀ ਕਦੀ ਲੋਕਾਂ ਨੂੰ ਹੋਗਾ ਇੰਨੀ ਦੂਰ ਜਾਣਾ ਆ, ਸੋ ਜੇ ਹੁਣ ਆਪਾਂ ਉਸ ਪਾਸੇ ਜਾਂਦੇ ਆ, ਜਿਹੜੇ ਬੰਦੇ ਉਧਰ ਰਹਿੰਦੇ ਉਹ ਉੱਥੇ ਆ ਸਕਦੇ ਆ, ਜਿਹੜੇ ਬੰਦੇ ਇਸ ਪਾਸੇ ਆ ਤਾਂ ਉੱਥੇ ਆ ਸਕਦੇ ਆ। ਹਾਂਜੀ, I think that is it. ਕੁਛ ਤੁਹਾਡੇ ਵੱਲੋਂ ਕੁਛ? No, thank you very much for having me, and obviously if anybody needs help, numbers. So contact details obviously is Basi. Its phone number is 613-226-1011. My extension is 206. If you want to, obviously with the other services, there's Fahad Mer, who does litigation as well. I think we didn't touch on that, but he does litigation and commercial. And then we have Anna Katuk. We've got Paige now too. She's wonderful. So we have a really good team, and we're able to help